दर्शन पेट तो दुनिया
ਜੋ ਦਿਨ ਪਹਿਲਾਂ ਆਪਣੀ ਕਮਿਸ਼ਨ ਚੁੱਕੇ ਸਰਦਾਰ ਸੁਖਪਾਲ ਸਿੰਘ ਪਟਵਾਰੀ, ਉਹਨਾਂ ਦੀ ਯਾਦ ਵਿੱਚ ਜੋ ਸਾਡੇ ਬਹੁਤ ਹੀ ਸਾਨੂੰ ਸੜਾ ਦੇ ਗਏ। ਸੋ ਉਹਨਾਂ ਦੇ ਅੰਤਮ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਜੀ ਪਟਵਾਰੀ ਸਾਹਿਬ ਜੋ ਸਾਨੂੰ ਸਾਰਿਆਂ ਨੂੰ ਸਦੀਵੀ ਸੋੜਾ ਦੇ ਕੇ ਸੰਸਾਰ ਤੋਂ ਪੂਜ ਕਰਦੇ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਆਪਾਂ ਸਾਡੇ ਸਤਿਕਾਰਯੋਗ ਵੱਡੇ ਭਾਈ ਸਾਹਿਬ ਸਰਦਾਰ ਸੁਖਪਾਲ ਸਿੰਘ ਜੀ ਪਟਵਾਰੀ ਸਾਹਿਬ ਜੋ ਕੁਝ ਦਿਨਾਂ ਤੋਂ ਇਸ ਦੁਨਿਆਵੀ ਕੰਮਾਂ ਨੂੰ ਛੱਡਦੇ ਹੋਏ ਉਸ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾ ਪਹੁੰਚੇ ਨੇ, ਜੋ ਕੰਮ ਕਰਦਾ ਹੈ ਉਸ ਦੇ ਸਾਡੇ ਸਰਕਾਰ ਨੂੰ ਸਰਦਾਰ ਸੁਖਪਾਲ ਸਿੰਘ ਜੀ ਇਸ ਦੁਨੀਆਂ 'ਤੇ ਆਏ, ਉਹਨਾਂ ਨੇ ਇਲਾਕੇ ਦੀ ਸੇਵਾ ਕੀਤੀ। ਜੇ ਸਮਝਿਆ ਜਾਵੇ ਸੰਗਤ ਜੀ ਉਹ ਸਰਦਾਰ ਸੁਖਪਾਲ ਸਿੰਘ ਜਿਨ੍ਹਾਂ ਦਾ ਦਿਲ ਕਰਦਾ ਸਵੇਰ ਉੱਠਦੇ ਨਾਮ ਲਿਆ ਕਰੀਏ, ਇੰਨਾ ਵਧੀਆ ਇਨਸਾਨ, ਮਤਲਬ ਆਪਣੇ ਸੁਭਾਅ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਦਾਰ ਸੁਖਪਾਲ ਸਿੰਘ ਜੋ ਕੁਝ ਸਮੇਂ ਪਹਿਲਾਂ ਅਕਾਲ ਚਲਾਉਣਾ ਚਾਹੁੰਦੇ ਹਾਂ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਆਇਆ, ਜੋ ਕਿ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਇਹ ਯਾਦਾਂ ਰਹਿ ਜਾਂਦੀਆਂ ਸਰਦਾਰ ਸੁਖਪਾਲ ਸਿੰਘ ਕਪੂਰਥਲੇ ਦੇ ਨਾਲ, ਜ਼ਿਲ੍ਹਾ ਕਪੂਰਥਲੇ ਵਿੱਚ ਮੇਰੇ ਨਾਲ ਇਕੱਠੇ ਭਰਤੀ ਹੋਏ, ਅਸੀਂ ਇੱਕ ਹੀ ਦਿਨ ਹੀ ਕਿਉਂਕਿ ਜਦੋਂ ਮੈਂ ਕੁਮਾਰ ਜੁਆਇਨ ਕੀਤੀ ਆ Thank you.
गुरबाणी कीर्तन सर्वन करके अपने जीवन में कड़िया सफल बनाई है। दोबारा फिर बेनती है दिनिया संतान उनका लेकर पहुंची ना हम के आपके जीवन में कड़िया सफल बनाई है। वाहिगुरु Thank you.
Thank you.
राम संसार से आया जिन्हें कहने का मुकाबले में पता हो सास इन्ना बड़ी सी पर जो हुक्म आया काल करता उसने संसार सुनना पाया गल प्यार साहब हुक्म दी है जो एक अकाल का हुक्म आया जिस चीज के उसने संसार चलना पाया आपने ने सब कुछ शरण किया है ज्यों ज्यों तेरा हुक्म तिवै त्यों होना जह जह रखे आप तह जाए होना ज्यों ज्यों परमेश्वर का हुक्म का कर संसार समझी उत्थे उत्थे इस जीव रहना पैदा क्योंकि परिवार में बड़ा दुख है क्योंकि आप फलदार बूटे लाए हाँ जब पाल को जानवर रखते हैं जिनों फलदार बूटे लाने तो कच्चा फल टूट जाए अपने मन में बड़ा दुख होता है। इस परिवार में जीव ने इन्ना समा गुजारिया हो अचानक इस तरह की मौत हो जाए परिवार बड़ा दुख होता है। सास ने जी बच्चों के सामने पिता का चले जाना पति के सामने पति का चले जाना ये बड़े दुख की गल है। सास ने जी पर आप कुछ कर नहीं सकते उस आप जो गाड़ी को जो नहीं अपना दिता है। सास ने जी ये बड़ा दुख उदों भी गुरु का सात संघ गया जो धन सिंह अमरदास जी महाराज ज्योति जो समाण लगे संत ने बड़ा विराग किया सतगुरां ने यो संत उपदेश किया कि साढ़े किसी किसी ने रोना नहीं तो संत ने बेनती की करना चाहिए है। सतगुरां ने यो ही समझाया आप जी ने राम कली साहब की बाणी अंदर आप सुनते हाँ अंधे सतगुर बोलिया मैं पिछे कीर्तन करे निर्माण जीओ केसो कृपाल पंडित सत्यवार कर कथा बड़े प्राण जी सतगुरां ने यो समझाया कि जो कोई प्राणी जीव कोई चढ़ाई कर जाता है वो पिछों आप रोना नहीं चाहिए वो याद में आप सिमरन करना चाहिए है गुरबाणी का कीर्तन करना चाहिए है गुरबाणी की कथा करनी इस नाल जीव का भला हो जाता है जिन्ना आप इतने संत पहुंचिया हैं उन्हों का भला हो जाता है। इस करके आप कुछ कर नहीं सकते उस काल पर करके बेनती कर सकते हाँ क्योंकि जो मनुखा जन्म सास आप मिलया है ये दोबारा दोबारा नहीं मिलना यू आप सफल करना है। कबीर मानस धर्म द्रभ है वो इन्हों बार बार जो बन फल पा के गुरु गिरे बहुत ना कर किस तरह पक्का हुआ फल दर्द के नाल थले डिग पैंदा है तो दोबारा नहीं मिलता गुरु प्यार सास ने जी। इस करके जो आप मनुखा जन्म मिलया मिलया है इन आप सफल करना है ये ना हो कि रैन गवाए सोई कह दिवस गवाए खाए हीरे जैसा जन्म है कोटी बदले जाए जो अपना हीरिया वर्गा जन्म मिलया है इन अपना सफल करके जाना है। वारी साहब जिन्हों का सिंह ने दसिया कि बड़ा गुरु घर के नाल प्यार गुरु साहब भी जाते सब उसे ड्यूटी से उतने गुरु घर दर्शन मिले करने गुरु घर की सेवा करनी इतने भी ड्यूटी से जाते केंद्र गुरु घर विखे नमस्कार करके फिर उन्होंने अपनी गुरु की जाना इन्ना गुरु घर के नाल प्यार गुरु घर सास ने जी उन्होंने असं सब कृपा करो उन्होंने अपने चरणों का लाभ सोचो इस तरह जो सारे ने जो आपको सतगुरु ने सवाल दिए हैं इन आप सफल करके जाना है जिन्ना भी हो सके वो तो वह आप सिमरन करिए गुरु घर की सेवा करिए गरीब के आप लोड़वंद सेवा करिए तो आप असीसा मिलन गरीब का हूं गुरु की गोद सतगुरु ने कहा है जो आप गरीब का बद आप हेल्प करा आप असीसा मिलनगी गुरु सास ने जी जो बच्चा पढ़ नहीं सकता वो फीस दे दी आप
एक रोगी है उन्होंने आप दवाई लेके देंगे ये भी एक सेवा गुरु का हिस्सा समझे जी ये भी सेवा भाई कन्हैया जी ने भी बहुत की इस तरह तो जंग हो गया सी सपना ने कहा कि सिखा ने शिकायत नहीं की कि सपना जी तो भाई कन्हैया जी हैं वो अपने दुश्मनों दोबारा फिर साढ़े लड़ने की समर्था कर रहे हैं नाल पानी पिया रहे हैं सपना ने जो भाई कन्हैया जी ने सद्या भाई कन्हैया जी ने कहा सतगुरु जी मैं आप जी को पानी पिया रहा हाँ दुश्मन को नहीं पानी पिया रहा सतगुरु ने कहा आ नाल मन की पट्टी भी लै रहा उन्होंने जो दुखी हैं जो दुश्मन हैं जो वे फटे हैं उन्होंने नाल मनो पट्टी भी कर ली इस तरह अपना धनबाद गुरु गोबिंद सिंह जी महाराज ने यह दसिया कि आपने गरीब की लौटवान की वर्ग करके सेवा करनी है सतगुरु जी आओ आपां नूं जो तंदुरुस्त देव बहादुर जी महाराज जी ने उपदेश किया है हर जस रेव ना गाए ले दो संगी है तेरो अवसर बीतो जात है कहो मान ले मेरो सतगुरु कहिंदे हर जस रेव ना ए मना मेरे आज सच्चाई दा दस गल है जो तेरे नाल समझ जाना है आओ आपां भी सारे जन हाजिर बाणी है वाहिगुरु मंत्रा पंजाब दो चार मिनट की करना है क्योंकि अपना भला हो सके जेड़ा जीव अपने विसर चुका है उसका भला हो सके सारे रसना वाहेगुरु वाहेगुरु
Yeah.
ਆਪਾਂ ਨੂੰ ਨਾਮ ਆ ਗਿਆ ਤਾਂ ਆਦਮੀ ਹੈ ਜੇ ਨਾ ਨਾਮ ਆਇਆ ਤਾਂ ਮਿੱਟੀ ਦੇ ਉੱਤੇ ਸੰਸਾਰ ਜੀ ਇਸ ਕਰਕੇ ਆਪਾਂ ਨੇ ਸਿਮਰਨ ਜ਼ਰੂਰ ਕਰਨਾ ਹੈ ਵੱਧ ਵੱਧ ਇਹਨਾਂ ਨੂੰ ਸਿਮਰਨ ਕਰਨਾ ਹੈ ਪਿਛਲੀ ਆਤਮਾ ਦੀ ਯਾਦ ਵਿੱਚ ਸਿਮਰਨ ਕਰਨਾ ਹੈ ਜੋ ਉਸ ਜੀਵ ਦਾ ਪਤਾ ਹੋ ਸਕੇ ਅਤੇ ਆਪਾਂ ਆਪਣਾ ਪਤਾ ਹੋ ਸਕੇ ਕਰਨਾ ਹੈ ਇਸ ਨਾਲ ਆਪਣਾ ਪਤਾ ਹੋ ਜਾਵੇਗਾ ਜੀਵ ਜੋ ਆਪਣੇ ਪਰਮੇਸ਼ਰ ਚੁੱਕਾ ਹੈ ਉਹਦਾ ਭਲਾ ਹੋ ਜਾਵੇ ਆਪਾਂ ਸਾਰਿਆਂ ਨੇ ਅਰਦਾਸ ਕਰਨੀ ਹੈ ਕਿਉਂਕਿ ਹੋਰ ਆਪਾਂ ਕੁਝ ਕਰ ਨਹੀਂ ਸਕਦੇ ਪਰਮੇਸ਼ਰ ਅੱਗੇ ਆਪਣਾ ਕੋਈ ਜ਼ੋਰ ਨਹੀਂ ਹੈ ਸਾਰਿਆਂ ਨੇ ਅਰਦਾਸ ਕਰਨ ਸਕਦੇ ਕਿਰਪਾ ਕਰੋ ਪਿਛਲੀ ਆਤਮਾ ਨੇ ਆਪਣੇ ਚਰਨਾਂ ਦਾ ਅਰਦਾਸ ਦੱਸੋ ਪਿਛਲੇ ਪਾਰ ਦੀ ਚੜ੍ਹਦੀ ਕਲਾ ਕਰੋ ਭਾਉਣਾ ਮਨ ਦਾ ਬਲ ਦੁਸ਼ਮਾ ਆਓ ਆਪਣੇ ਸਾਰੇ ਆਨੰਦ ਸਾਹਿਬ ਵਿੱਚ ਆਓ ਸਰਵ ਰਾਮ ਕਲੇ ਗੁਰਬਾਨੀ ਸਦਿਆ ਕੇ ਅਰਦਾਸ
शावर शतरी मालक हाजर नाजर जानी जोत
साहिब श्री गुरु ग्रंथ साहिब जी महाराज आप ही दे चरणा कमला विते निवरता साई सास संगत वल्लम बैहत जोर करके अरदास बेनतिया की दान प्रदान करनी गुरु की कृपा की वो आपनी का प्रमाण है राम राम ना गुरहि राम ना तुम फकीरा वाही आप अपनी कोई नमन देतीरा जो आया सचल सी सब कोई आई भाई है जिसके लिए प्राण है क्यों साहिब मनोम सारी ये मामा ग्रंथ साहिब गुरु की कृपा की ओ आप ही ने दान का देव भीतवा सरदार सपाल सिंह तुम्हारी साहिब सतगुरु ये संसार ते आए सन नित्य विश्वासा दी पूरी नु भोगते आ पया जिहा तेने लिखिया तेहा कुमारी कलिया मेरा मिटा सते उठे जाए जे महाभारत का अनुसार कुछ दिन हो गए सतगुरु जी अकाल चलाना कर चुके सारा उन्होंने उनकी आत्मक शांति वास्ते समूह परिवार वालों मिल जुल के सतगुरु जी आप ही के चरण पसन्या होया परसों के रोज तो आप जी की रहमत का सदका बख्शे हुई गया वेखे ਧੁਰਕੀ ਬਾਣੀ ਆਈ ਤਿੰਨ ਸਭਨੀ ਚਿੰਤ ਮਟਾਈ ਦੇ ਰਾਮ ਪਰਾ ਪ੍ਰਮ ਕਰਵਾਏ ਗਏ ਸੰਗਾਪੀ ਦੀ ਮਹਾਨ ਕਿਰਪਾਲਤਾ ਦੁਆਰਾ ਅੰਮ੍ਰਿਤ ਵੇਲੇ ਸਤਗੁਰੂ ਦੀ ਪਵਿੱਤਰ ਗੁਰਬਾਣੀ ਦੇ ਭੋਗ ਪਵਾਏ ਗਿਆ ਮੰਡਾ ਉਪਰੰਤਾ ਕਲਯੁਗਮਾ ਕੀਰਤਨ ਪ੍ਰਤੰਡਾ ਗੁਰੂ ਜਪੀ ਲਾਇਆ ਧਿਆਨ ਦਾ ਸਤਗੁਰੂ ਦੀ ਸੱਚ ਖੰਡ ਗੁਰਦੁਆਰਾ ਸ਼੍ਰੀ ਬਾਬਾ ਗੱਲਾ ਸਾਹਿਬ ਵਿਖੇ ਸਤਿਗੁਰੂ ਜੀ ਵਿਰਾਜ ਪਈ ਕੀਰਤਨ ਹੋਇਆ ਹੈ ਸਤਿਗੁਰੂ ਜੀ ਵਿਛੜੀ ਹੋਈ ਆਤਮਾ ਨੂੰ ਆਪ ਜੀ ਦੇ ਚਰਨਾਂ ਵਿੱਚ ਨਿਵਾਸ ਪ੍ਰਸ਼ਿਸ਼ ਕਰਨਾ ਬਾਣੀ ਦਾ ਫਲ ਕੀਰਤਨ ਦਾ ਫਲ ਉਸ ਵਿਛੜੀ ਹੋਈ ਆਤਮਾ ਨੂੰ ਪ੍ਰਸ਼ਿਸ਼ ਕਰਕੇ ਚਰਨਾਂ ਵਿੱਚ ਨਿਵਾਸ ਪ੍ਰਸ਼ਿਸ਼ ਕਰਨਾ ਸਰਬੰਤ ਪਰਿਵਾਰ ਨੂੰ ਰਾਜ ਰਿਸ਼ਤੇਦਾਰ ਸਾਧ ਸੰਬੰਧੀਆਂ ਨੂੰ ਭਾਣਾ ਮੰਦਾ ਫਲ ਪ੍ਰਸ਼ਿਸ਼ ਕਰਨਾ ਗੁਰੂ ਗਰੀਬ ਪਰਿਵਾਰ ਜੀ ਉਹ ਦਰ ਤੇ ਆਈਆਂ ਹੋਈਆਂ ਸੰਗਤਾਂ ਦੀਆਂ ਆਪ ਜੀ ਦੇ ਦਰ ਤੇ ਹਾਜ਼ਰੀਆਂ ਲਾਉਣੀਆਂ ਤੇ ਉਹ ਫੁੱਲ ਭੇਟਾਂ ਦਾ ਪ੍ਰਵਾਨ ਕਰਨੀਆਂ ਨੀ ਕਦਮਾਂ ਕਰਨੇ ਫਿਰ ਚਲਾਉਣਾ ਆਪ ਜੀ ਦੇ ਦਮ ਧਰਮ ਦਾ ਗੁਰ ਸਿੱਖੇ ਜੀ ਨੂੰ ਬਖਸ਼ਿਸ਼ ਕਰਕੇ ਸਰਬੰਤ ਸੰਗਤਾਂ ਦੀ ਕਾਰਜ ਰਾਸ ਕਰਨੀ ਮਨੋਂ ਭਾਵਨਾ ਪੂਰਨ ਕੀ ਤਿਆਰ ਹੋਈ ਹੈ ਆਪ ਜੀ ਦੇ ਦਰ ਤੇ ਪ੍ਰਵਾਨ ਹੋਇਆ ਪ੍ਰਵਾਨ ਹੋਇਆ ਪ੍ਰਸ਼ਾਦ ਸੰਗਤ ਵਿੱਚੋਂ ਤਾਂਦੀ ਆਗਿਆ ਬਖਸ਼ਿਸ਼ ਕਰਨੀ ਰਹਿਮਤਾ ਕਰਨੀਆ ਹੁਕਮਤਾ ਵੀ ਬਖਸ਼ ਕੇ ਸੰਗਤਾਂ ਨੂੰ ਕਰਤਾ ਕਰੋਈ ਹੁਕਮਨਾ ਵਿੱਚ ਚਲਣ ਵੀ ਸਰਤਾ ਬਖਸ਼ਿਸ਼ ਕਰਨੀ ਸਤਿਗੁਰੂ ਜੀ ਆਪ ਜੀ ਦੀ ਬਾਣੀ ਪੜ੍ਹਦਿਆਂ ਕੀਰਤਨ ਕਰਦਿਆਂ ਸੇਵਾ ਕਰਦਿਆਂ ਇੱਕ ਦੀ ਅਗੇ ਵੀ ਪੁਰਾ ਹੋਣੀਆਂ ਹੋਣੀਆਂ ਅੰਜਾਮ ਕਰਕੇ ਸਮੇਂ ਕੇ ਮਾਫ ਕਰਨਾ ਅੱਗੇ ਤੋਂ ਸਭ ਸਪਸ਼ਟ ਬਾਣੀ ਪੜ੍ਹਦੀ ਕੀਰਤਨ ਕਰਨੀ ਸੇਵਾ ਕਰਨੀ ਸਮਾਪ ਕੋਸ਼ਿਸ਼ ਕਰਨੀ ਸਭਾਪ ਸੰਤਾਂ ਦੇ ਸਿਰ ਤੇ ਮਿਹਨਤਾ ਭਰਿਆ ਹੱਥ ਰੱਖਣਾ ਸੇਵਕ ਪਰਵਾਰ ਦੀ ਚੜ੍ਹਦੀ ਕਲਾ ਕਰਨੀ ਆਤਮਾਮ ਚੜ੍ਹਦੀ ਕਲਾ ਤੇਰੇ ਭਾਈ ਸਰਬੱਤ ਦਾ ਹੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਹਰ ਕਾ ਨਾਮ
दुख पूर्ण मिटाते आपे करुणाहारान अपना दास माया पियो भारियान नाम के नाम आधारान वाहे पिता खालसा वाहे जी की फतेह। प्यार साथ संगत जो भी संगठन का प्रकर्ता हुई है दुखदाई निराकमयी समय दे विच जो कुछ दिन पहला अपनी को विछड़ चुके सरदार सुखपाल सिंह पटवारी उन्हां दी याद विच जो परिवार वालों सतगुरां दे ओटा सा दे करके श्री अखंड पाठ साहिब प्रारंभ करवाए गए सन काले के ठोक पवा करके गुरुद्वारा श्री बाबा डला साहब विखे ये अकतरता विराग नहीं हुई है। सो सारिया संगतान जो उन्होंने सज्जन मित्र महकमे के अफसर साहबान आए हुए हैं वो सारे इतने विराग के समय के अकतर हुए हैं तो संगतान के नाम विचार सिंह भी करेंगे श्रद्धांजलि समागम जरा है वो सरदार अजब सिंह होनी आप संगतान के रूबरू हो करके संगतान दहादरिया बनने क्योंकि विराग में ये समागम जरा है अच्छ श्रद्धांजलि सरदार सुखपाल सिंह को दिखी राणी कौर साहब संगत के समा किसी ना जरा है वो लिहाज नहीं करता जो अकाल पुरख की मर्जी होंगी संदेशा अकाल पुरख का आ जाता भावें वह नौजवान है भावें बुजुर्ग है भावें बच्चा है उसमें अकाल पुरख का हुक्म मनना पैंदा है जिहड़ा कि अपने तो साडे वड्डे भाई साहब सरदार सुखपाल सिंह कुछ दिन पहला अकाल चलाना कर चुके हैं उन्होंने सदन के सरदार अजय सिंह होनी आप संतान के रूप में होंगे जी वाहेगुरु जी का खालसा वाहेगुरु जी की फतेह। धन धन श्री गुरु ग्रंथ साहब जी की पावन हाजरी बैठी सत्संग जी वाहेगुरु जी का खालसा वाहेगुरु जी की फतेह। आप पता है कि साढ़े बहुत ही भैन भरा नगर वासी स्नेही जथेबंदियां और साडे सियासी आगू जो भी रिश्तेदार साहबान साडे सिरां अंतम बधाई देने वास्ते अंतम अरदास विच शामिल वास्ते श्रद्धा दे फुल भेट करन वास्ते आए हैं। सो जिन्हां दे विच खास करके जो बहुत समा नहीं लैना दो दिन सरदार देव सिंह जी आए हैं जथेदार जी साहब रणजीत सिंह जी साहब मनिंदर सिंह जी तो उन्होंने अलावा रैमू पटवार यूनियन पंजाब जिला तरनतारन को साड़ी तरन जो समुचे पटवारी ਸਮਾਪਨਾ ਪ੍ਰਵਾਦੀ ਅਤੇ ਸਮੁੱਚੇ ਅਕਾਲਪੁਰ ਸਾਹਿਬਾਨ ਇੱਥੇ ਪਹੁੰਚੇ ਨੇ। ਸੋ ਜੋ ਸਾਡੇ ਜਥੇਬੰਦੀ ਦੇ ਅਸੂਲ ਹੈ ਉਹਨਾਂ ਮੁਤਾਬਕ ਇਹ ਸ਼ਰਧਾਂਜਲੀ ਸਮਾਗਮ ਕੀਤਾ ਜਾਵੇਗਾ। ਹੋਰ ਜਿਹੜੀ ਵਸੀਕਾ ਯੂਨੀਅਨ ਹੈ ਤਹਿਸੀਲ ਰੂਪ ਸਾਹਿਬ ਉਹ ਸਮੁੱਚੇ ਇੱਥੇ ਸ਼ਾਮਲ ਵਾਸਤੇ ਆਏ ਨੇ। ਰੂਪ ਸਾਹਿਬ ਤੋਂ ਬਹੁਤ ਹੀ ਸੰਤਾਂ ਤੇ ਪਿੰਡ ਦਾਦਾਪੁਰ ਕਿਹੜੀ ਸ਼ਾਹੀ ਆਦਮਪੁਰ ਕੱਲਾ ਤੇ ਵੇਲੀ ਪੋਈ
ਲਾਹੌਰ ਖਾਸ ਕਰਕੇ ਜਿੱਥੇ ਇਹਨਾਂ ਨੇ ਨੌਕਰੀ ਕੀਤੀ ਔਰ ਆਪਣਾ ਹਰ ਪਿਆਰ ਮੰਡਿਆ ਤੋਂ ਸਤਿ ਸ੍ਰੀ ਅਕਾਲ ਮਹਾਰਾਜ ਦਾ ਫਰਮਾਨ ਹੈ ਮਰਨਾ ਸੁਣਨਾ ਮਛੋੜਾ ਸੁਣਨਾ ਸੋਠਾ ਦੇ ਵਿੱਚ ਮਹਾਰਾਜ ਨੂੰ ਮੋਹ ਲਾਈ ਹੈ ਅਤੇ ਪੁੱਛੋ ਜਾਏ ਸਾਰਿਆਂ ਦੇ ਉਹਨਾਂ ਦੇ ਨਾਮ ਇਹ ਜੋ ਸੁਣਨਾ ਨੇ ਮਰਨਾ ਉਹਦੇ 'ਚ ਦਾਸ ਵੀ ਸ਼ਾਮਿਲ ਹੈ ਪਤਾ ਨਿਗਰਮਾ ਆਪਾਂ ਹਰ ਭੋਗ ਦੇ ਵਿੱਚ ਹੁੰਦੇ ਹਾਂ ਸਿਰਫ ਇੰਨਾ ਕਿ ਮਹਾਰਾਜ ਨੇ ਉਹਦਾ ਰੱਖਿਆ ਕਿ ਉਹ ਦੱਸਦਾ ਨਹੀਂ ਕਿਉਂਕਿ ਸਿਆਣਿਆਂ ਦੇ ਆ ਕਿ ਜਦੋਂ ਮਹਾਰਾਜ ਪੈਦਾ ਕਰਦਾ ਨਾਲ ਹੀ ਸਵਾਸਾਂ ਦੀ ਪੂਰੀ ਲਿਖ ਦਿੰਦਾ ਔਰ ਨਾਲ ਹੀ ਉਹਦੇ ਵੱਲ ਟਿਕਾ ਲਿਖਦਾ ਉਹਦੇ ਵਿੱਚ ਤਿੰਨ ਚੀਜ਼ਾਂ ਜਿਹੜੀਆਂ ਉਹ ਜਦੋਂ ਜ਼ਿੰਦਗੀ ਇਕੱਠੀਆਂ ਹੁੰਦੀਆਂ ਉਦੋਂ ਸਾਥ ਦੀ ਮੌਤ ਹੋ ਜਾਂਦੀ ਆ ਸਭਾ ਸਵਾਦ ਅਤੇ ਸਭਾਂ ਇਹ ਕੁਦਰਤ ਦੇ ਨਿਯਮ ਨੇ ਤੋ ਸਤਿ ਸ੍ਰੀ ਅਕਾਲ ਸਵਾਸਨ ਬਾਰੇ ਅੱਜ ਜੋ ਵੀ ਸਮਝਾਈ ਆ ਬਾਹਰ ਬੈਠੀ ਆ ਪਹਿਲੀ ਗੱਲ ਇਹ ਕਿ ਉਹ ਇਹੋ ਜਿਹੇ ਇਨਸਾਨ ਜਿਨ੍ਹਾਂ ਨੇ ਮਾੜਾ ਕਰਨਾ ਕਿਤੇ ਮਾੜਾ ਸੋਚਿਆ ਨਹੀਂ ਤੋ ਮੇਰੇ ਸੁਣਿਆ ਬਹੁਤਾ ਨਹੀਂ ਹੋਣਾ ਕਿਉਂਕਿ ਮੇਰਾ ਘੱਟੋ ਘੱਟ 30 ਸਾਲ ਤੋਂ ਇਹਨਾਂ ਨਾਲ ਅਪਰਾਧ ਸੰਬੰਧ ਅਤੇ 1987 ਵਿੱਚ ਮੈਂ ਬਜ਼ੌਰ ਬਣਾ ਕੇ ਨਾਗ ਹੋ ਕੇ ਆਇਆ ਅਤੇ ਉੱਥੋਂ ਮੈਂ ਉਹਨਾਂ ਦੇ ਇੰਤਜ਼ਾਰ ਮੇਰੇ ਸਾਥ ਬਣਾਏ ਔਰ ਇਸ ਵੇਲੇ ਦੂਰ ਦੇ ਨੌਕਰੀ ਕਰਦੇ ਸੀ ਸੋ ਸਤਿ ਸ੍ਰੀ ਜੀ ਇਹ ਅਸਾਹ ਹੋਣਾ ਜਿਹੜਾ ਹੈ ਪਰ ਇਹਦੇ ਕੀਤਾ ਨਹੀਂ ਜਾ ਸਕਦਾ ਇਹੋ ਜਿਹਾ ਬਾਬਾ ਜੀ ਨੇ ਕੀਤਾ ਅਰਦਾਸ ਕਰ ਸਕਦੇ ਨਾ ਬਾਕੀ ਸਤਿ ਸ੍ਰੀ ਜੀ ਮੈਂ ਸਭ ਤੋਂ ਪਹਿਲਾਂ ਦੱਸਿਆ ਅਤੇ ਹੁਸਨ ਜੀ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਟਾਈਮ ਦਾ ਖਿਆਲ ਰੱਖਦੇ ਹੋਏ ਉਹ ਸੁਸ਼੍ਰੀ ਹਜ਼ੂਰ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਸੋ ਸਾਡੇ ਬਹੁਤ ਹੀ ਸਤਿਕਾਰ ਹੋਏ ਸੰਤ ਵਾਲੇ ਤੋਂ ਜਿਹੜਾ ਕਿ ਦਬਦਾ ਵੀ ਬੈਠੇ ਆ ਸੋ ਸਾਰੇ ਹੀ ਇਸ ਸਮਾਗਮ ਦੇ ਸਾਹਮਣੇ ਬਣਾਉਂਦੇ ਆ ਸਾਰਿਆਂ ਨੂੰ ਗਿਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੇ ਗੁਰੂ ਪਿਆਰੇ ਸਾਧ ਸਿੰਘ ਜੀਓ ਸਤਿਕਾਰਾਂ ਭੇਜੇ ਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਜੀ ਪਟਵਾਰੀ ਸਾਹਿਬ ਜੋ ਸਾਨੂੰ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਸੰਸਾਰ ਤੋਂ ਕੁਛ ਕਰ ਗਏ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਆਪਾਂ ਸ਼ਾਮਲ ਹੋਣ ਵਾਸਤੇ ਇੱਥੇ ਇਕੱਤਰ ਹੋਏ ਹਾਂ ਮੇਰੇ ਤੋਂ ਪਹਿਲਾਂ ਸਟੇਟ ਸੈਕਟਰੀ ਸਾਹਿਬ ਨੇ ਸਰਦਾਰ ਸੁਖਪਾਲ ਸਿੰਘ ਬਾਰੇ ਦੱਸਿਆ ਔਰ ਜਿੱਥੋਂ ਤੱਕ ਮੈਂ ਸਮਝਦਾ ਕਿ ਜਿਹੜੇ ਸੁਖਪਾਲ ਸਿੰਘ ਸਾਡੇ ਪਟਵਾਰੀ ਸਾਹਿਬ ਜੋ ਉਹਨਾਂ ਦੇ ਲੋਕਾਂ ਦੇ ਨਾਲ ਮੇਲ ਮਿਲਾਪ ਉਹਨਾਂ ਦਾ ਪਿਆਰ ਮੇਲ ਵਰਤਣ ਭਾਈਚਾਰ ਸਾਂਝ ਇਹ ਘੱਟ ਲੋਕਾਂ ਦੇ ਵਿੱਚ ਹੁੰਦੀ ਹੈ ਬਤੌਰ ਪਟਵਾਰੀ ਖਡੂਰ ਸਾਹਿਬ ਦੇ ਵਿੱਚ ਉਹਨਾਂ ਬੜਾ ਲੰਬਾ ਸਮਾਂ ਲੋਕਾਂ ਦੀ ਸੇਵਾ ਕੀਤੀ ਔਰ ਅੱਜ ਦਾ ਇਹ ਇਕੱਠ ਜਿਹੜਾ ਇਸ ਗੱਲ ਦਾ ਸਬੂਤ ਆ ਕਿ ਉਹਨਾਂ ਦਾ ਲੋਕਾਂ ਦੇ ਨਾਲ ਕਿੱਡਾ ਵੱਡਾ ਪਿਆਰ ਸੀ ਬਹੁਤ ਵੱਡਾ ਤੋਹਫਾ ਗੁਰੂ ਮਹਾਰਾਜ ਜੀ ਦਾ ਫਰਮਾਨ ਹੈ ਰਾਣਾ ਰਾਮ ਨਾ ਕੋਰੇ ਰੰਗ ਰਤਨ ਫਕੀਰ ਰਵਾਨੀ ਆਪੋ ਆਪਣੀ ਕੋਈ ਨਾ ਬੰਦੇ ਤੀਰ ਮਾਤਾ ਲਿਖਾਈ ਮੰਡਲ ਵਿਆਏ ਜਦੋਂ ਇਨਸਾਨ ਦਾ ਜਨਮ ਹੁੰਦਾ ਉਸੇ ਸਮੇਂ ਉਸਦੀ ਮੌਤ ਜਿਹੜੀ ਆ ਉਹ ਨਿਸ਼ਚਿਤ ਆ ਜਨਮ ਤੋਂ ਪਹਿਲਾਂ ਮੌਤ ਜਿਹੜੀ ਆ ਉਹ ਲਿਖੀ ਜਾਂਦੀ ਆ ਫਿਰ ਇਨਸਾਨ ਇਸ ਦੁਨੀਆਂ 'ਤੇ ਆਉਂਦਾ ਬੇਸ਼ੱਕ ਮੌਤ ਇੱਕ ਅਟਲ ਸੱਚਾਈ ਆ ਮੌਤ ਨੇ ਪਤਾ ਨਹੀਂ ਕਿਸ ਸਮੇਂ 'ਤੇ ਕਿਸ ਨੂੰ ਆਪਣੇ ਕਲਾਮੇ ਦੇ ਵਿੱਚ ਲੈ ਲੈਣਾ ਪਰ ਜੋ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਚੰਗਾ ਕਰਮ ਕਰ ਜਾਂਦਾ ਕੋਈ ਚੰਗੇ ਸਮਾਜ ਸੇਵਾ ਦੇ ਕੰਮ ਕਰ ਜਾਂਦਾ ਲੋਕਾਂ ਦਾ ਪ੍ਰੇਮ ਪਿਆਰ ਬਣਾ ਜਾਂਦਾ ਉਹਨਾਂ ਨੂੰ ਲੋਕ ਸਦਾ ਯਾਦ ਕਰਦੇ ਸਰਦਾਰ ਸੁਖਪਾਲ ਸਿੰਘ ਜੀ
पटवारी साहब पहला साढ़े बड़े सत्कारयोग सरदार कुलदीप सिंह जी पटवारी जो इन्हों तो कुछ दिन पहला सानू सदीप विछोड़ा दे गए। बहुत वड्डा घाटा पिया, मैं समझा जिते परिवार को घाटा वा उत्थे पिंड नूं और इलाके नूं घाटा, क्योंकि कोई भी पता किसी भी जगह पर तैनात वा उसका बहुत वड्डा एक सुख हुंदा वा, बड़ी वड्डी एक आस हुंदी आ, पर इत्थे आ के आपां सारे बेवस हो जांदे आ, किसी दे कोई वस दी गल नहीं रह जांदी। सो गुरु महाराज ने अरदास बेनती कीती आ, दोबारा अरदास करदे गुरु महाराज सच्चे पातशाह जी उन्होंने अपने चरणों के सदी निवास पुछना, पिछले परिवार को सात संबंधियों भाड़ा मन का बल पुछना, इन्ना ही कहता आया। मैं अपने सत्कार जो बेटे भी सरदार सुभाष सिंह जी श्रद्धा के फल भेट करता, फतेह बोला वाहेगुरू जी का खालसा वाहेगुरू जी की प्रधान सत लखन सिंह जी काम वो अपने साथी समय से पहुंचे आ सारा साथी सी जिन्हें काफ़ी समय से जिंदा रहे अपने गुरु साहब ऐसे एडवोकेट की सेवा पा रहे वो भी साढ़े मौजूद ने। इन अलावा श्री गुरदीप सिंह जी प्रधान इवेंट नमरा पाल सिंह जी पखो बोल पहला उन्होंने नाम लग चुका, साहब मजीत सिंह जी सौगी उन्होंने चूड़ा साहब ਸਤ ਸੰਤ ਸਿੰਘ ਜੀ ਜੋ ਸਾਬਕਾ ਖਾਨ ਜੀ ਜ਼ਿਲ੍ਹਾ ਤਰਨ ਤਾਰਨ, ਬਾਕੀ ਮਹਿੰਦਰ ਸਿੰਘ ਸਾਹਿਬ, ਹਰਮੀਤ ਸਿੰਘ ਸਾਹਿਬ, ਰੂ ਸਾਹਿਬ, ਸਰਦਾਰ ਸਰਦਾਰ ਸਿੰਘ ਆਲਮਪੁਰ ਸਾਬਕਾ ਸਰਪੰਚ, ਇਹਨਾਂ ਨੇ ਹਾਜ਼ਰੀ ਲਾਈ ਜਾ ਕੇ ਤੁਸੀਂ ਮਾਫ਼ੀ ਚਾਹੁੰਦੇ ਹਾਂ। ਅਤੇ ਹੁਣ ਮੈਂ ਕਿਸੇ ਸਰਦਾਰ ਦਰਮੀਤ ਸਿੰਘ ਜੀ ਟਾਊਂਗਾ ਜੋ ਕਿ ਆਮ ਆਦਮੀ ਪਾਰਟੀ ਦੇ ਸਾਡੇ ਇੱਥੇ ਉਮੀਦਵਾਰ ਸਨ, ਉਹਨਾਂ ਨੂੰ ਬੇਨਤੀ ਕਰਦਾ ਕਿ ਦੋ ਮਿੰਟ ਵਾਸਤੇ ਤੁਸੀਂ ਆਪਾਂ ਨੂੰ ਸਰਦਾਰ ਹੋਰ ਭੇਟਦਾ ਤਾਂ ਰਮੀਤ ਸਿੰਘ ਜਾਓ। ਚਲੋ ਸ਼ਬਦ ਦੇ ਮਾਲਕ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਥੋੜ੍ਹੀ ਵਿੱਚ ਬੈਠੀ ਸਾਸੰਗ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ਿਸ਼ ਫਤਿਹ ਨਿਸ਼ਾਨ ਪਈ, ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਸ ਸੋਗ ਸਮਾਗਮ ਵਿੱਚ ਪਹੁੰਚੇ ਰਿਸ਼ਤੇਦਾਰ, ਸਾਖ ਸੰਬੰਧੀ, ਵੱਖ ਵੱਖ ਜਥੇਬੰਦੀਆਂ ਦੇ ਆਗੂ ਸਾਹਿਬਾਨ, ਮਨ ਰਖਾਏ ਮੰਡਲ ਮੈਂ ਮੰਨਣਾ ਇੱਕ ਸੱਚ ਹੈ ਹਰ ਇੱਕ ਨਾਲ, ਪਰ ਸਮੇਂ ਦੇ ਨਾਲ ਮੌਤ ਹੋਣੀ ਸੁਭਾਵਿਕ ਹੈ। ਸਮੇਂ ਤੋਂ ਪਹਿਲਾਂ ਮੌਤ ਦਾ ਆਉਣਾ ਪਰਿਵਾਰ ਨੂੰ ਬੜਾ ਵੱਡਾ ਇੱਕ ਸਦਮਾ ਹੁੰਦਾ। ਸਾਡੇ ਸਤਿਕਾਰਯੋਗ ਵੱਡੇ ਭਾਈ ਸਾਹਿਬ ਸਰਦਾਰ ਸ਼ਪਾਲ ਸਿੰਘ ਜੀ ਪਟਵਾਰੀ ਸਾਹਿਬ ਜੋ ਕੁਝ ਦਿਨਾਂ ਤੋਂ ਇਸ ਦੁਨਿਆਵੀ ਕੰਮਾਂ ਨੂੰ ਛੱਡਦੇ ਹੋਏ ਉਸ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਜਾ ਪ੍ਰਾਥੇ ਨੇ, ਜੋ ਕੰਮ ਕਰਦਾ ਹੈ ਉਸਦੇ ਕੰਮਾਂ ਨੂੰ ਯਾਦ ਰੱਖਿਆ ਜਾਂਦਾ ਹੈ। ਉਸੇ ਤਰੀਕੇ ਨਾਲ ਸਾਡੇ ਪਟਵਾਰੀ ਸਾਹਿਬ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਉਲਾਂਘਾਂ ਵੱਡੀਆਂ ਆਪਣੀ ਨੌਕਰੀ ਦੇ ਦੌਰਾਨ ਸਮਾਜ ਸੇਵਾ ਦੇ ਕੰਮ ਕੀਤੇ, ਜੋ ਅੱਜ ਸੰਗਤ ਹੈ ਵੱਖ ਵੱਖ ਪਿੰਡਾਂ ਤੋਂ ਵੱਖ ਵੱਖ ਥਾਵਾਂ ਤੋਂ ਪਹੁੰਚੀ, ਇਹ ਇਸ ਗੱਲ ਦਾ ਸਬੂਤ ਹੈ ਕਿ ਇਹ ਪਟਵਾਰੀ ਸਾਹਿਬ ਜਿਨ੍ਹਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਸਰਵਿਸ ਦਾ ਟਾਈਮ ਨਿਭਾਇਆ ਅਤੇ ਲੋਕਾਂ ਦੇ ਵਿੱਚ ਬੜੇ ਪਿਆਰ ਦੇ ਨਾਲ ਸਤਿਕਾਰ ਦੇ ਨਾਲ ਵਿਚਰਦੇ ਰਹੇ। ਸੋ ਦੁੱਖ ਤਾਂ ਬਹੁਤ ਹੁੰਦਾ ਹੈ ਜਾਣਦਾ, ਪਰ ਇਨਸਾਨ ਕੁਝ ਕਰ ਨਹੀਂ ਸਕਦਾ। ਸੋ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਕਿ ਉਸ ਵਿਛੜੀ ਹੋਈ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਸਥਾਨ ਬਖਸ਼ੋ ਅਤੇ ਮਗਰੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੋ। ਇੰਨੀਆਂ ਬੇਨਤੀਆਂ ਦੇ ਨਾਲ ਪਟਵਾਰੀ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਦੇ ਲਈ ਅਰਦਾਸ ਕਰਦੇ ਹਾਂ। ਸਾਰੇ ਰਲ ਮਿਲ ਕੇ ਦੋ ਮਿੰਟ ਵਾਸਤੇ ਅਰਦਾਸ ਕਰੀਏ, ਸਤਨਾਮ ਵਾਹਿਗੁਰੂ ਦਾ ਜਾਪ ਕਰੀਏ। ਸਾਰੇ ਸਾਥੀਓ ਸਤਨਾਮ, ਔਰ ਸਾਡੇ
ਇੱਥੇ ਕਾਫੀ ਸਮਾਂ ਦਸ ਹਜ਼ਾਰ ਸਾਲ ਗਏ ਪਿੰਡੋਂ ਕਾਫੀ ਪ੍ਰਤਵਾਦੇ ਸੱਜਣਾ ਜਿਨ੍ਹਾਂ 'ਚ ਨਵਰਦਾਸ ਸਾਹਿਬਾਨ ਸੁਭਾ ਸਾਹਿਬਾਨ ਅਤੇ ਬਹੁਤ ਸੰਤ ਆਈ ਹੈ ਅਤੇ ਉਸੇ ਪਿੰਡ ਦੇ ਸਾਡੇ ਬਹੁਤ ਸਰਕਾਰ ਗੁਰਿੰਦਰ ਸਿੰਘ ਜੀ ਵੀ ਕੋਈ ਉਹ ਸਟੇਜ 'ਤੇ ਆਉਣ ਅਤੇ ਅਸੀਂ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋਣ ਦੇ ਨਾਤੇ ਅਤੇ ਉਸ ਡਾਕਟਰ ਜਿੱਥੇ ਬਹੁਤ ਲੰਬੀ ਸੇਵਾ ਕੀਤੀ ਹੈ ਉਹਦੇ ਨਾਤੇ ਸਾਡੇ ਸਰੀਰ ਸ਼੍ਰੀ ਸਾਧੂ ਤਹਿਸੀਲ ਪ੍ਰਧਾਨ ਤਰਨ ਤਾਰਨ ਉਹ ਵੀ ਆਪਣੇ ਸਾਥੀ ਸਮੇਤ ਉੱਤੇ ਪਹੁੰਚ ਗਿਆ ਸੋ ਸਤਿ ਜੀ ਮੈਂ ਰਾਤੀ ਮਿਹਰਬਾਨੀ ਗੁਜ਼ਾਰਾਂ ਲਈ ਵੀ ਸੁਭਾਸ਼ ਸਿੰਘ ਜਦੋਂ ਐਡੀਸ਼ਨ ਦੀ ਚੱਲਣਾ ਸੀ ਅਤੇ ਬੰਦੇ ਨਾਲ ਲੜ ਪੈਂਦਾ ਇੱਥੇ ਦਿੱਲੀ ਸੰਤ ਆਈ ਆ ਜਿੱਦਾਂ ਹਰਿਆਣਾ ਪੁਰਾਣੀ ਸਾਹਿਬ ਆ ਕੋਈ ਇਹ ਨਹੀਂ ਕਹਿ ਸਕਦਾ ਕਿ ਇਹਨੂੰ ਇਹ ਵੀ ਆਖਿਆ ਹੋਵੇ ਅਤੇ ਸਾਨੂੰ ਥੋੜ੍ਹਾ ਬੋਲਾ ਹੌਸਲਾ ਹੁੰਦਾ ਅਤੇ ਅਗਲਾ ਕੰਮ ਤਾਂ ਉਹਨੂੰ ਮਿਲਿਆ ਕੋਈ ਬੜਾ ਸ਼ਬਦ ਹੋ ਗਿਆ ਸੋ ਸਾਹਿਬ ਜੀ ਮੈਂ ਦਰਸ਼ਨ ਵੀ ਗੁਰਦੇਵ ਦੀ ਕਰਦਾ ਕਿ ਦੋ ਭਰਾ ਦੇ ਉਸ ਤੋਂ ਬਾਅਦ ਸਾਡੇ ਜਥੇਬੰਦੀ ਦੇ ਅਮਿਤਾਭ ਸਿੰਘਾਂ ਦੇ ਪ੍ਰਧਾਨ ਆਏ ਉਹਨਾਂ ਨੂੰ ਥੋੜ੍ਹਾ ਟਾਈਮ ਦੇ ਭਾਜ ਜਾਏਗਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪਾਵਨ ਗੁਰੂ ਜੀ ਬੈਠੀ ਸਾਧ ਸਿੰਘ ਜੀ ਲੋਕ ਰੱਜ ਕੇ ਪੰਨੀ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਨਵ ਭਾਈ ਮੰਡਲ ਮੈਂ ਆਏ ਗੁਰੂ ਇਸ ਦੁਨੀਆਂ 'ਤੇ ਜੀ ਹੁੰਦਾ ਹੈ ਉਹ ਪਹਿਲਾਂ ਮਰਨਾ ਤਾਂ ਹੋਣਾ ਫਿਰ ਇਸ ਦੁਨੀਆਂ 'ਤੇ ਆਉਂਦਾ ਜੋ ਸਾਡੇ ਸਰਕਾਰ ਨੂੰ ਸਰਦਾਰ ਸਰਦਾਰ ਸਿੰਘ ਜੀ ਇਸ ਦੁਨੀਆਂ 'ਤੇ ਆਏ ਉਹਨਾਂ ਨੇ ਇਲਾਕੇ ਦੀ ਸੇਵਾ ਕੀਤੀ ਜੇ ਸਮਝਿਆ ਜਾਵੇ ਪਟਵਾਰੀ ਇੱਕ ਇਲਾਕੇ ਦੀ ਮਾਂ ਹੁੰਦੀ ਹੈ ਪਟਵਾਰੀ ਨੇ ਹਰ ਇੱਕ ਦਾ ਹੱਕ ਦਿਵਾਉਣਾ ਹੁੰਦਾ ਇਹਨਾਂ ਨੇ ਪਟਵਾਰੀ ਹੋਣ ਦੇ ਨਾਤੇ ਬਹੁਤ ਸਾਰੇ ਪਿੰਡਾਂ ਵਿੱਚ ਸਰਵਿਸ ਕੀਤੀ ਔਰ ਸਾਡੇ ਪਿੰਡ ਵੀ ਇਹ ਕਾਫੀ ਸਮਾਂ ਹੈ ਮੇਰੇ ਨਾਲ ਡਾਕਟਰ ਸਰਬਜੀਤ ਸਿੰਘ ਗੱਡੀ ਵਿੱਚ ਦੱਸ ਰਿਹਾ ਸੀ ਕਿ ਮੈਂ ਜਾਤੀ ਚੋਣਾ ਹੀ ਅਜੇ ਉਹਨਾਂ ਨੇ ਕੋਈ ਵੀ ਕੰਮ ਹੈ ਉਸੇ ਵੇਲੇ ਪਹਿਲ ਦੇ ਆਧਾਰ 'ਤੇ ਕਰਨਾ ਸੋ ਇੱਕ ਵਪਾਰੀ ਇੱਕ ਅਜਿਹੇ ਇਨਸਾਨ ਸੀ ਜੋ ਹਰ ਇੱਕ ਨੂੰ ਸਤਿਕਾਰ ਨਾਲ ਔਰ ਪਿਆਰ ਨਾਲ ਉਹ ਕੰਮ ਕਰਦੀ ਸੀ ਪਟਵਾਰੀ ਸਾਹਿਬ ਦਾ ਇੱਕ ਮੁੰਡਾ ਪੁੱਤਰ ਜੋ ਨੇਵੀ ਵਿੱਚ ਨੌਕਰੀ ਕਰ ਰਿਹਾ ਹੈ ਦੋ ਬੇਟੀਆਂ ਇਹਨਾਂ ਨੇ ਆਪਣੇ ਬੱਚਿਆਂ ਨੂੰ ਬਹੁਤ ਵਧੀਆ ਵਿਦਿਆ ਦਵਾਈ ਅਤੇ ਬਹੁਤ ਹੀ ਵਧੀਆ ਟਿਕਾਣੇ 'ਤੇ ਪਹੁੰਚਾਇਆ ਪਰ ਪਟਵਾਰੀ ਸਾਹਿਬ ਦਾ ਜਾਣਾ ਅਜੇ ਬਣਦਾ ਨਹੀਂ ਸੀ ਜੋ ਸਤਗੁਰ ਨੂੰ ਪਾਉਂਦਾ ਹੈ ਉਹ ਹੁੰਦਾ ਹੈ ਮੈਂ ਆਪਣੇ ਵੱਲੋਂ ਆਪਣੇ ਪਰਿਵਾਰ ਵੱਲੋਂ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਹਾਂ ਅਤੇ ਅਰਦਾਸ ਕਰਦਾ ਹਾਂ ਕਿ ਸਤਗੁਰ ਸੱਚੇ ਪਾਤਸ਼ਾਹ ਜੀ ਉਹ ਸਰਦਾਰ ਸਰਤਾਜ ਸਿੰਘ ਕੋਲੋਂ ਆਪਣੀ ਜ਼ਿੰਦਗੀ ਦੇ ਵਿੱਚ ਸਭ ਕਰਦਿਆਂ ਕੋਈ ਨਾ ਕੋਈ ਅਪਲ ਹੋ ਗਈ ਹੋਵੇ ਤਾਂ ਸਾਧ ਸੰਗਤ ਅੱਜ ਬੈਠੀ ਆ ਇਹਨਾਂ ਨੂੰ ਮਾਫ਼ ਕਰਨਾ ਅਤੇ ਆਪਣੇ ਚਰਨਾਂ 'ਚ ਵਾਸ ਦੇਣਾ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਥੇਦਾਰ ਕਿਰਪਾਲ ਸਿੰਘ ਗੁਰਮੁਖਰ ਜੀ ਵੱਲੋਂ ਜੀ ਇਸ ਪਰਿਵਾਰ ਨਾਲ ਦੁੱਖ ਸਾਂਝਾ ਕਰਦਾ ਸੋ ਮੈਂ ਇਹਨੀਆਂ ਬੇਨਤੀਆਂ ਕਰਦਾ ਹੋਇਆ ਖੰਮਾ ਦਾ ਜੱਜ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਸਾਡੇ ਸਰਦਾਰ ਗੁਰਦਾਸ ਸਿੰਘ ਜੀ ਚੋਹਲਾ ਸਾਹਿਬ ਤੋਂ ਜੋ ਦ੍ਰਿਸ਼ਟੀ ਕਰਨ ਨੇ ਸਾਧ ਸਰਬਜੀਤ ਸਿੰਘ ਜੀ ਜੋ ਜ਼ਿਲ੍ਹੇ ਦੇ ਦਰਸ਼ਕਰ ਨੇ ਉਹ ਵੀ ਇੱਥੇ ਪਹੁੰਚ ਚੁੱਕੇ ਆ ਸੋ ਸਾਰੀ ਜਿਹੜੀ ਸਟੇ ਸੋ ਸਾਧ ਸਰਬ ਜੀ ਸਾਰਿਆਂ ਨੂੰ ਪਤਾ ਉਹਨੀਆਂ ਹੀ ਅੱਜ ਨੂੰ ਲਸ਼ਕਰ ਆਏ ਸੀ ਉਹਨਾਂ ਦਾ ਕੰਮ ਆ ਰਿਹਾ ਕਿ ਬੇਟੀ ਦੀ ਸ਼ਾਦੀ ਕਰਨੀ ਆ ਤਾਂ ਇੱਕ ਬੇਟੀ ਵਿਆਹੀ ਦੋ ਬੇਟੀਆਂ ਇੱਕ ਬੇਟਾ ਸੋ ਜੋ ਪਰਮਾਤਮਾ ਦੇ ਵੱਸ ਹੈ ਪਾਤਸ਼ਾਹ ਹੋਣੇ ਆ
ਪ੍ਰਸ਼ਾਸਨ ਜੀ ਇਸ ਤਰ੍ਹਾਂ ਦੱਸਿਆ ਤੇ ਗਿਆ ਸਾਡੀ ਸਿਧਾਂਤ ਸਾਡੀ ਇਹੋ ਹੀ ਹੈ ਕਿ ਜਿੰਨਾ ਅਸੀਂ ਪਿਆਰ ਸਾਰ ਸਪਾਸ ਨੇ ਵੀਰਾ ਕੀਤਾ ਉਹਨਾਂ ਦੇ ਦੁਆਰਾ ਉਹਨਾਂ ਦੀ ਸਨੇਹ ਰੱਖੀਏ ਉਹਨਾਂ ਦੇ ਦੁੱਖ ਵਿੱਚ ਕੰਮ ਆਈਏ ਇਹ ਸਭ ਵੱਡੀ ਸ਼ਰਧਾਂਜਲੀ ਹੁੰਦੀ ਹੈ ਅਤੇ ਜੇ ਆਪਾਂ ਇੱਥੋਂ ਅਸੀਂ ਤੋਂ 20 ਮਿੰਟ ਤੱਕ ਸਾਰਿਆਂ ਨੂੰ ਛੱਡਣਾ ਅਤੇ ਜੇ ਆਪਾਂ ਉਹਨੂੰ ਪਿਆਰ ਨਾਲ ਰੱਖਿਆ ਜਾਂ ਉਹਨੂੰ ਯਾਦ ਨਾਲ ਰੱਖਿਆ ਅਤੇ ਉਹਨਾਂ ਦੇ ਦੁਆਰਾ ਦੀ ਬਾਂਹ ਫੜੀ ਅਤੇ ਫਿਰ ਸਾਡੇ ਸ਼ਰਧਾਂਜਲੀ ਲਈ ਕੋਈ ਕਿਸਮ ਦਾ ਵੀ ਸਮਾਂ ਵੇਖ ਕੇ ਮੱਥਾ ਟੇਕਣਾਏ ਜਾਂ ਉਹਨਾਂ ਦੇ ਜਿਸ ਤਰ੍ਹਾਂ ਕੋਈ ਆਮ ਆਦਮੀ ਆਉਂਦੇ ਇਸ ਤਰ੍ਹਾਂ ਸਾਰਿਆਂ ਦਾ ਹੱਥ ਬੇਨਤੀ ਆ ਕਿ ਉਹ ਭੈਣ ਦੇ ਭਰਾ ਅਤੇ ਕੋਈ ਵੀ ਅੱਜ ਨਹੀਂ ਵੀ ਆਇਆ ਸੁਨੇਹ ਕਰਕੇ ਆਇਆ ਸ਼ਾਇਦ ਸੁਨੇਹੀ ਇਹ ਗੱਲ ਦਾ ਜ਼ਰੂਰ ਮੇਰੀ ਬੇਨਤੀ ਆ ਪ੍ਰਵਾਨ ਕਰਨਾ ਵੀ ਰਾਜ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜੁੜੀ ਅੰਦਰ ਸੋਗ ਸਮਾਗਮ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਗਤ ਜੀਓ ਸਰਦਾਰ ਸ਼ਬਾਲ ਸਿੰਘ ਜਿਨ੍ਹਾਂ ਦਾ ਦਿਲ ਕਰਦਾ ਸਵੇਰੇ ਉੱਠਦੇ ਨਾਮ ਲਿਆ ਕਰੀਏ ਇੰਨਾ ਵਧੀਆ ਇਨਸਾਨ ਮਤਲਬ ਆਪਣੇ ਸੁਭਾਅ ਦਾ ਸਹਿਣਸ਼ੀਲਤਾ ਹੈ ਪਰ ਅਚਨਚੇਤ ਜੋ ਇਹ ਵਾਪਰਿਆ ਅਸਹਿ ਅਤੇ ਅਗਹਿ ਇਹ ਸਹਿਣਯੋਗ ਗੱਲ ਨਹੀਂ ਵਾਪਰੀ ਇਨਸਾਨ ਦੁਨੀਆਂ 'ਚ ਆਉਂਦਾ ਹੈ ਚਲੇ ਜਾਂਦਾ ਹੈ ਪਰ ਜੋ ਪਹਿਲਾਂ ਉਹ ਵਧੀਆ ਛੱਡ ਜਾਂਦਾ ਉਹਨੂੰ ਯਾਦ ਕਰਿਆ ਕਰੇ ਜੋ ਘਾਟਾ ਸਾਡੀ ਭੈਣ ਜੀ ਨੂੰ ਪਿਆ ਜੋ ਬੱਚੇ ਹਨ ਸਾਰੀ ਪਰਿਵਾਰ ਜੁਨੀਅਰ ਨੂੰ ਪਰਿਵਾਰ ਪਰਿਵਾਰ ਨੂੰ ਔਰ ਜਿਹੜੇ ਜਿਹੜੇ ਵੀ ਸੰਗਤੀ ਰੂਪ 'ਚ ਲੋਕ ਉਹਨਾਂ ਨਾਲ ਵਿਚਰੇ ਔਰ ਜਿੱਥੇ ਜਿੱਥੇ ਉਹਨਾਂ ਨੇ ਸਰਵਿਸ ਕੀਤੀ ਇਹ ਉਹਨਾਂ ਦਾ ਮਨ ਹੀ ਪੁੱਛਿਆ ਜਾਂਦਾ ਹੈ ਕਿ ਉਹ ਕਿਵੇਂ ਸਹਿ ਰਹੇ ਨੇ ਇਸ ਗੱਲ ਸੋ ਸਾਰੇ ਪਿੰਡ ਵਿੱਚ ਸਰਦਾਰ ਸ਼ਬਾਲ ਸਿੰਘ ਜੀ ਨੇ 15 ਸਾਲ ਉਹਨਾਂ ਨੂੰ ਹੋ ਗਏ ਸਨ 15 ਸਾਲਾਂ ਦੇ ਵਿੱਚ ਜਿਹੜਾ ਵੀ ਇਨਸਾਨ ਪਿੰਡ ਦਾ ਮਿਲਿਆ ਉਹਨੇ ਕਿਹਾ ਕਿ ਇਹੋ ਜਿਹਾ ਪਟਵਾਰੀ ਕਦੇ ਨਹੀਂ ਮਿਲੇਗਾ ਔਰ ਜਿਸ ਦਿਨ ਇਹ ਘਟਨਾ ਵਾਪਰਦੀ ਹੈ ਸੰਸਕਾਰ ਤੋਂ ਉਪਰੰਤ ਜਦੋਂ ਅਸੀਂ ਪਿੰਡ ਗਏ ਤਾਂ ਪਿੰਡ ਦੇ ਵਿੱਚ ਜਦੋਂ ਮੈਂ ਜਾ ਕੇ ਬੈਠਾ ਤਾਂ ਮੇਰਾ ਖਿਆਲ ਮੇਰੇ ਘਰ ਉਹ ਤਕਰੀਬਨ ਸ਼ਾਮਾਂ ਤੱਕ 100-150 ਪਿੰਡ ਦੇ ਹੀ ਪੁਰਖ ਉਹ ਆਣ ਕੇ ਵਿਚਾਰੇ ਇਹੀ ਗੱਲ ਕਹਿੰਦੇ ਸਨ ਕਿ ਇਹੋ ਜਿਹਾ ਇਨਸਾਨ ਕਦੋਂ ਮਿਲੇਗਾ ਪਟਵਾਰੀ ਸਾਹਿਬ ਸਾਨੂੰ ਇਹੋ ਜਿਹਾ ਪਟਵਾਰੀ ਨਹੀਂ ਮਿਲਣਾ ਜਾਂਦੇ ਆ ਉਹਨਾਂ ਨੇ ਹੱਸ ਕੇ ਮਿਲਣਾ ਹੱਸ ਕੇ ਕੰਮ ਕਰਨਾ ਔਰ ਵਧੀਆ ਤਰੀਕੇ ਅਤੇ ਸਲੀਕੇ ਨਾਲ ਵਿਚਰਨਾ ਇਹੋ ਜਿਹੇ ਵਧੀਆ ਇਨਸਾਨ ਬਹੁਤ ਘੱਟ ਮਿਲਦੇ ਨੇ ਇਹਨਾਂ ਤੋਂ ਪਹਿਲਾਂ ਸਾਡੇ ਸਰਦਾਰ ਕੁਲਦੀਪ ਸਿੰਘ ਜੀ ਵਿਛੜ ਗਏ ਸਨ ਪਟਵਾਰੀ ਸਾਹਿਬ ਉਹ ਵੀ ਕਦੇ ਲੱਗੇ ਗਏ ਨੇ ਔਰ ਵਧੀਆ ਸੁਭਾਅ ਦੇ ਇਨਸਾਨ ਸਨ ਮੇਰੇ ਨਾਲ ਵੀ ਰਿਸ਼ਤੇਦਾਰੀ ਰੱਖਦੇ ਆ ਔਰ ਬਹੁਤ ਹੀ ਦੁੱਖ ਹੋਇਆ ਪਰਮਾਤਮਾ ਦਾ ਭਾਣਾ ਹੈ ਕੁਛ ਕਰ ਨਹੀਂ ਸਕਦੇ ਸੋ ਇੰਨੀਆਂ ਗੱਲਾਂ ਕਹਿੰਦਾ ਅਰਦਾਸ ਕਿਹਨਾਂ ਦਾ ਜੱਜ ਹੈ ਅਰਦਾਸ ਕਰਦਾ ਹੈ ਪਰਮਾਤਮਾ ਦੇ ਚਰਨਾਂ 'ਚ ਕਿ ਮਹਾਰਾਜ ਸੱਚੇ ਪਾਤਸ਼ਾਹ ਵੀ ਸ੍ਰੀ ਗੁਰੂ ਨੂੰ ਆਪਣੇ ਚਰਨਾਂ 'ਚ ਵਾਸ ਕਰਸੋ ਅਤੇ ਰਿਸ਼ਤੇਦਾਰਾਂ ਭੈਣਾਂ ਭਰਾਵਾਂ ਸੁਨੇਹਾਂ ਨੂੰ ਮਹਾਰਾਜ ਸੱਚੇ ਪਾਤਸ਼ਾਹ ਭਾਣਾ ਨਾਮ ਦਾ ਬਲ ਦੱਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਵਿੱਚ ਸਾਧ ਸੁੰਦਰ ਸਿੰਘ ਜੀ ਫਤਿਹਾਂ ਵਾਸਤੇ ਜੋ ਕਿ ਜ਼ਿਲ੍ਹਾ ਸੰਤਾਨ ਦੇ ਡੀਸੀ ਜੁਨੀਅਰ ਆਪਣਾ ਕਲੈਨਰ ਮਿਨਿਸਟਰ ਸਟਾਫ ਜੁਨੀਅਰ ਦੇ ਪ੍ਰੈਜੀਡੈਂਟ ਨੇ ਅਤੇ ਮੁੰਡਾ ਸਾਹਿਬ ਸਾਡੇ ਸੀਧਾ ਦੇ ਤਹਿਸੀਲ ਰੁਖਸਾ ਦੇ ਪ੍ਰਧਾਨ ਸਰ ਸੁਰਾਜ ਸਿੰਘ ਜੀ ਉਹਨਾਂ ਨੂੰ ਬੇਨਤੀ ਕਰੋ 2 ਮਿੰਟ ਵਾਸਤੇ ਆਪਣੀ ਤਹਿਸੀਲ ਨੂੰ ਸ਼ਰਧਾ ਦੇ ਫੁੱਲ ਭੇਟ ਕਰਨਾ ਬਸ ਚੌਂਕ ਸਿੰਘਾਂ ਦੇ ਬੁਲਾਰੇ ਤੋਂ ਬਾਅਦ ਇਹ ਸਮਾਪਤੀ ਹੈ ਅਤੇ ਇਹਨਾਂ ਤੋਂ ਬਾਅਦ 2 ਮਿੰਟ ਵਾਸਤੇ ਸਾਧ ਸੰਧੂ ਸਾਹਿਬ ਫਤਿਹਵਾਲ ਜੀ ਨੂੰ ਬੇਨਤੀ ਕਰੂੰਗਾ ਕਿ ਜ਼ਿਲ੍ਹੇ ਗੁਰੂ ਦੇ ਪ੍ਰਧਾਨ ਦੇ ਰਾਤੇ 2 ਮਿੰਟ ਵਾਸਤੇ ਇਹਨਾਂ ਦੇ ਮੋਲ ਆਪਣੇ ਜਿਹੜੇ ਸੁਰਿੰਦਰ ਸਿੰਘ ਜੀ ਦਾ ਜੋ ਆਪਣੇ ਸ਼ਰਧਾ ਦਾ ਪ੍ਰਗਟ ਕਰਵਾ ਪਿਆਰੀ ਸਾਧ ਸੰਗਤ ਜੀ ਨੂੰ ਸਭ ਤੋਂ ਪਹਿਲਾਂ ਰਸਨਾ ਕੀਤਾ ਜਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸਰਦਾਰ ਸ਼ਬਾਲ ਸਿੰਘ ਪਟਵਾਰੀ ਜੋ ਕੁਝ ਸਮੇਂ ਪਹਿਲਾਂ ਅਕਾਲ ਚਲਾਣਾ ਕਰ ਗਏ ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਕੇ ਆਇਆ ਮੈਂ ਸਰਦਾਰ ਸ਼ਬਾਲ ਸਿੰਘ ਨਾਲ 1995 ਮੈਂ ਇੱਥੇ ਸੰਗਤ ਤੋਂ ਆਪਣੀ ਨੌਕਰੀ ਸ਼ੁਰੂਆਤ ਕੀਤੀ ਸੀ ਬਹੁਤ ਹੀ ਲਾਭੇ ਸੁਭਾਅ ਦੇ ਮਾਲਕ ਸਨ
ਮੈਂ ਕਦੇ ਉਹਨਾਂ ਦੇ ਚਿਹਰੇ 'ਤੇ ਤਰੀਕ ਨਹੀਂ ਦੇਖੀ ਕੋਈ ਮਾਰਨਾ ਦੇ ਸਾਹਮਣੇ ਆ ਪਰ ਬੇਵਕਤੀ ਬੋਲਦੇ ਬਹੁਤ ਦੁੱਖ ਹੁੰਦਾ ਮਰਨਾ ਦੇ ਸਾਹਮਣੇ ਆ ਪਰ ਬੇਵਕਤੀ ਬੋਲਦੇ ਬਹੁਤ ਦੁੱਖ ਹੁੰਦਾ ਜੋ ਛੁੜਾ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਨੂੰ ਘੱਟਦਾ ਪਿਆ ਵਾ ਸਾਡੀ ਜਮਾਤ ਨੂੰ ਬਹੁਤ ਭੋਲਾ ਘੱਟਦਾ ਪਿਆ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਅਤੇ ਪਿੱਛੇ ਪਰਿਵਾਰ ਨੂੰ ਭਾਣਾ ਮਨਾਉਣ ਦਾ ਬਾਤ ਬਖਸ਼ੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਆ ਇੱਕ ਮਿੰਟ ਵਾਸਤੇ ਇੱਥੇ ਆਉਣਾ ਅਤੇ ਆਪਣੀ ਸ਼ਰਧਾ ਦੇ ਫੁੱਲ ਭੇਟ ਕਰਨਾ ਸੋ ਸਾਡੇ ਵਿੱਚ ਸਰ ਸੁਰਜੀਤ ਸਿੰਘ ਜੀ ਸਰਪੰਚ ਸਰੂਪਰਾ ਪਹੁੰਚੇ ਆ ਸਰ ਗੁਰਮੇਰ ਸਿੰਘ ਜੀ ਮੰਡੋਆ ਸਰਦਾਰ ਰਾਜਿੰਦਰ ਸਿੰਘ ਜੀ ਰਵਿੰਦਰ ਐਸ ਡੀ ਐਮ ਸੀਨੀਅਰ ਸਹਾਇਕ ਸਰ ਆਪਣਾ ਅਮਲਾ ਲੈ ਕੇ ਪਹੁੰਚਿਆ ਅਤੇ ਸਾਹਿਬ ਗੁਰੂ ਸਿੰਘ ਜੀ ਸਾਬਕਾ ਖਜ਼ਾਨਾ ਜੀ ਉਹ ਵੀ ਸਾਡੇ ਪਹੁੰਚਿਆ ਔਰ ਸਰ ਗੁਰਮੇਰ ਸਿੰਘ ਜੀ ਪੱਟੀ ਤੋਂ ਸਾਬਕਾ ਸੀ ਪ੍ਰਧਾਨ ਕਦੇ ਸਾਡੇ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਉਹ ਵੀ ਆਪਣੇ ਸਾਰੇ ਸੱਦੇ ਆ ਕੇ ਇਸ ਸਰਦਾਰ ਸਮਾਗਮ ਵਿੱਚ ਪਹੁੰਚਿਆ ਸੋ ਸਰ ਸੁਰਿੰਦਰ ਸਿੰਘ ਬੇਨਤੀ ਦੋ ਮਿੰਟ ਵਾਸਤੇ ਉਹਨਾਂ ਤੋਂ ਬਾਅਦ ਸਰ ਜਸਵੀਰ ਸਿੰਘ ਜੀ ਵੱਲੋਂ ਪ੍ਰਧਾਨ ਸ਼੍ਰੀ ਪੱਟੀ ਆਪਣੇ ਜਾ ਰਹੇ ਹਨ ਜੁਗੋ ਜੁਗ ਅਟਾਲ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਅੱਜ ਆਪਾਂ ਸਾਡੇ ਰੱਬ ਵਰਗੇ ਯਾਰ ਸਰਦਾਰ ਛਪਾਲ ਸਿੰਘ ਜੀ ਖਹਿਰਾ ਜੀ ਦੀ ਅੰਤਿਮ ਅਰਦਾਸ ਵਿੱਚ ਇਕੱਤਰ ਹੋਏ ਹਾਂ ਇਸ ਸੱਜਣ ਦੀ ਬੇਵਕਤੀ ਮੌਤ ਨਾਲ ਜਿੱਥੇ ਪਰਿਵਾਰ ਨੂੰ ਬਹੁਤ ਜ਼ਿਆਦਾ ਨਾ ਸਹਿਣਯੋਗ ਘਾਟਾ ਪਿਆ ਹੈ ਮੈਂ ਸਮਝਦਾ ਵੀ ਉੱਥੇ ਹੀ ਸਾਡੇ ਰੈਵੀਨਿਊ ਡਿਪਾਰਟਮੈਂਟ ਨੂੰ ਵੀ ਬਹੁਤ ਜ਼ਿਆਦਾ ਘਾਟਾ ਪਿਆ ਹੈ ਮੈਂ ਪਰਮਾਤਮਾ ਗੜੀ ਅਰਦਾਸ ਕਰਦਾ ਹੈ ਕਿ ਸਾਡੇ ਸੱਜਣ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ੇ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਨਾਲ ਹੀ ਮੈਂ ਪਰਿਵਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਕਦੀ ਵੀ ਕਿਤੇ ਇਹਨਾਂ ਨੂੰ ਉਹ ਸਾਡੇ ਡੀ ਸੀ ਦਫ਼ਤਰ ਨਾਲ ਕੰਮ ਪਵੇ ਅਤੇ ਸਾਨੂੰ ਜ਼ਰੂਰ ਯਾਦ ਕਰਨ ਅਸੀਂ ਆਪਣੇ ਖੁਸ਼ ਨਸੀਬ ਸਮਝਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰ ਸੁਖਵਿੰਦਰ ਜੀ ਨੇ ਜੋ ਬੇਨਤੀ ਕੀਤੀ ਹੈ ਸੋ ਉਹ ਤਾਂ ਸਾਡਾ ਜਥੇਬੰਦੀ ਇਹੋ ਜਿਹੀ ਆ ਕਿ ਜੇ ਕੋਈ ਸਾਡਾ ਸਾਥੀ ਇਸ ਤਰ੍ਹਾਂ ਵਿਛੜ ਜਾਂਦਾ ਅਸੀਂ ਉਹਨਾਂ ਦੇ ਪਰਿਵਾਰ ਨੂੰ ਕਦੇ ਖੱਜਲ ਨਹੀਂ ਹੋ ਸਕਦਾ ਜੋ ਉਹਨਾਂ ਦੇ ਲਾਭ ਆ ਵਨ ਪ੍ਰੰਤ ਦਾ ਉਹ ਸਾਰ ਕਾਨੂੰਨੀ ਸੋਭੀ ਜੀ ਨੇ ਆਪ ਰਹੇ ਉਹਨਾਂ ਮੋਮਵਾਰ ਕੱਢੇ ਕਰਨ ਤੋਂ ਬਾਅਦ ਹੀ ਪੰਜ ਛੇ ਸਰਟੀਫਿਕੇਟ ਜਿਹੜੇ ਉਹ ਪ੍ਰਾਪਤ ਕਰ ਲਏ ਸੀ ਅਤੇ ਇਹਨਾਂ ਨੂੰ ਬੇਨਤੀ ਕੀਤੀ ਕਿ ਜੋ ਤਹਿਸੀਲਦਾਰ ਸਾਹਿਬ ਹੈ ਜੋ ਉਹਨਾਂ ਦੇ ਵੱਸ ਹੈ ਉਹ ਕੰਮ ਜਲਦੀ ਜਲਦੀ ਕਰਾਓ ਬਾਕੀ ਦਿਸ਼ਾ ਦੇ ਦਿਸ਼ਾ ਵੱਲੋਂ ਜਿਹੜੇ ਕੰਮ ਹੋ ਰਹੇ ਆ ਉਹ ਕਹਿ ਗਏ ਆ ਕਿ ਉੱਥੇ ਜਾਂਦੇ ਪਰਾਂ ਦੇ ਸੁਣ ਲੈਣ ਸੋ ਇਹ ਗੱਲ ਜਦੋਂ ਕੋਈ ਅਸੀਂ ਤਾਂ ਇਹਨਾਂ ਨੂੰ ਵੀ ਕਰ ਸਕਦੇ ਹਾਂ ਕਿ ਇਹਨਾਂ ਦੇ ਦੌਰਾਨ ਕੋਈ ਇਹ ਗੱਲ ਦੀ ਚਿੰਤਾ ਨਹੀਂ ਹੋਣੀ ਚਾਹੀਦੀ ਕਿ ਸਾਡੇ ਜਿਹੜੇ ਜੋ ਉਹਨਾਂ ਤੋਂ ਬੰਦਿਆਂ ਪ੍ਰਤੀ ਪੈਸਾ ਮਿਲਣਾ ਉਹਦੇ ਜ਼ਿੰਮੇਵਾਰ ਅਸੀਂ ਹੋ ਰਹੇ ਹਾਂ ਮੈਂ ਗਿਣ ਲਓ ਜਾਂ ਸਾਡੀ ਸਾਰੀ ਜ਼ਿਲ੍ਹੇ ਦੀ ਜਥੇਬੰਦੀ ਗਿਣ ਲਓ ਸੋ ਸਰ ਜਸਵੀਰ ਸਿੰਘ ਜੀ ਸ੍ਰੀ ਪੱਟੀ ਦੇ ਪ੍ਰਧਾਨ ਉਹਨਾਂ ਨੂੰ ਵਾਰਤਾ ਕਰਦੇ ਪ੍ਰਧਾਨ ਸਰ ਸੁਰਜੀਤ ਸਿੰਘ ਜੀ ਅਤੇ ਉਹਨਾਂ ਤੋਂ ਬਾਅਦ ਸਾਡੇ ਪੰਜਾਬ ਦੇ ਸੀਨੀਅਰ ਮੀਤ ਪ੍ਰਧਾਨ ਸਾਧ ਪੰਨੂ ਜੀ ਆਪਣੇ ਪਰਿਵਾਰ ਵੱਲੋਂ ਸਾਰੇ ਦੁਆ ਕਰਨਗੇ ਅਤੇ ਬਾਕੀ ਜੋ ਜਥੇਬੰਦੀ ਵੱਲੋਂ ਮਾਲੀ ਸ਼ਰਧਾਂ ਦਿੱਤੀ ਜਾਂਦੀ ਆ ਉਹਦੇ ਬਾਰੇ ਵੀ ਉਹ ਆਪਣਾ ਸਾਰਾ ਕੁਝ ਦੱਸਣਗੇ ਸਾਧ ਜਸਵੀਰ ਸਿੰਘ ਤੁਹਾਨੂੰ ਜੁਗੋ ਜੁਗੋ ਅਟਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛੱਟਰ ਸਾਇਆ ਹੈ ਪੈਂਦੀ ਗੁਰੂ ਪਿਆਰੀ ਸਾਧ ਸੰਗਤ ਜੀ ਫਤਿਹਗੁਰ ਪਰਿਵਾਰ ਕਰਦੀ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਗੁਰੂ ਵਾਹਿਗੁਰੂ ਜੀ ਕੀ ਫਤਿਹ
गुरु नानक पातशाह जी ने आसानी बात लिखा, जबड़ मरना हुक्म है भाड़े आए गए, मौत के घाटा सच्चाई आ, चाहे वह इंसान चंगा चाहे वह माड़ा, मौत जब भी पता इस इंसानियत जामे में आता जी मौत आ उस सब तक गिनती करके पहला लिख दी जाती है, इतों तक कि परमात्मा के दाने भी करार करता मेरे कितने कितने चुगने। अज आप इतने सार सार सिंह जी उन्होंने आप श्रद्धांजलि देना उन्होंने अंतम अरदास शामिल होने इकट्ठे हुए हैं। बड़ी दुख की गल आ कि साडा साथी अपने परिवार को भी अजे उन्होंने बहुत सारे फर्ज अदा करने वाले बाकी सन पर अदा नहीं कर सके, परमात्मा ने उन्होंने जिनी ड्यूटी लाई सी उन्होंने उन्नी ड्यूटी निभाई और परिवार को मशोरा दे के चले गए। बड़े दुख की गल आ ये सारी जथेबंदी को भी एक बड़ा वाला घाटा पिया कि साडा एक बहुत ही निगर ते निडर साथी साढ़े को विछड़ गया। इस गल की बड़ी सानू दुख आ पर जरा घाटा परिवार का परमात्मा ही घटा सकता और परमात्मा ही वो सिर से बेर भरिया हाथ रखता कि वह परिवार को हौसला दे सके। लागू के पिंड बड़ा माण आ इतने बड़े बड़े लीडर यानी करतार सिंह श्री उधम सिंह मोहन सिंह डाकोगे वर्ग के पैदा होए उन्होंने ही साडा कुलदीप विश्वास सिंह जी शामिल सी। मैनू इन्होंने नाल काम करने का मौका नहीं मिलया पर असीं जथेबंदी लैवल ते इन्हां दे नाल मिलते रहे हैं। बड़ा ही मिलापड़ा सुभा मिलनसार हर किसी के दुख सुख में शामिल होने वाले व्यक्ति अज साडे कोल इस दुनिया में नहीं रहे, ये सानू बहुत ही उन्होंने घाटा पिया। मैं ज्यादा समा ना देखता हो अज आप सारे कत्ल हो आप अरदास करिए दो सज्जन सिसड़िया जो हो गए साहब सो मेल ये परमात्मा का जरा जामा अखीर तक बेट दे जी रूह उन्होंने शरीर के नाल ही समाप्त हो जाए। ये जमण मरण के चक्कर के सरदार सुखपाल सिंह जी को वादा ना पैना पवे। मैं अपनी तहसील पट्टी वालों उन्होंने परिवार के नाल पूरा दुख साझा करता आया सरदार सुखपाल सिंह जी को श्रद्धा के फूल भेंट करना। अंत फतेह बुलाइए वाहेगुरू जी का खालसा श्री वाहेगुरू जी की फतेह। प्रधान शील करदार उन्होंने वादा भी बुलाए प्रधान साहब श्री गुरु ग्रंथ साहब जी हाजरी में बैठे हुए ये सोग समाप के सारे इकट्ठे रिश्तेदार सज्जन मित्र संजोगी सारे वाहेगुरु जी का खालसा वाहेगुरु जी की फतेह। साथियों ये यादा रह जाए सरदार सुखपाल सिंह कपूरथले के नाम जिला कपूरथले में मेरे नाल कट्ठे भर्ती हुए असी एक ही दिन ही नौकरी ज्वाइन किया। मेरी जी ड्यूटी सी सुल्तानपुर लोधी लग गई इन्हों की जी ड्यूटी सी भरत लग गई। ये नाम मैं रात याद करता सा 1985 भर्ती हुए अट जी उन्होंने नौकरी से 32 साल की नौकरी उन्होंने उस दिन। साथियों मेरे भी सहरे उत्ते ताड़े नाल भण करके मेरा नाम सरदार बलदीप सिंह बारी जी इन्होंने पहला सरवास हो गए सरदार सुखपाल सिंह जी। साथियों इन्होंने माहौल के नाल जो उत्तर भी मेरे नाल सारी कमेटी इकट्ठी हुई
ਇਹਨਾਂ ਮਖੌਲਾਂ ਕਿਹੜਾ ਤੂੰ ਸਾਡਾ ਭਾਈਆਂ ਜਿੱਦਾਂ ਇੱਕ ਦੂਜੇ ਨੂੰ ਖੁਸ਼ੀ ਦਾ ਨਾ ਤੇਰਾ ਕਿਹੜਾ ਪਿੰਡ ਆ ਅਤੇ ਸਾਥੀਓ 30 ਵਿਅਕਤੀ ਉੱਥੇ ਭਰਦੇ 30 ਜਾਂਦੇ 30ਾਂ ਦੇ ਵਿੱਚੋਂ ਜਿਹੜਾ ਕੱਪੂਰ ਦਾ ਡੇਟਿੰਗ ਆ ਇਹ ਬਾਹਰ ਜਾਣ ਦੇ ਵਿੱਚ ਸਾਡੇ ਲੋਕ ਬਹੁਤ ਅੱਗੇ ਹੋ ਜਾਂਦੇ ਪਰ ਉੱਧਰ ਦੇ ਘੱਟ ਪੜ੍ਹੇ ਲਿਖੇ ਹੁੰਦਾ ਕਰਕੇ ਸਾਥੀਓ ਅਸੀਂ 14 ਬੰਦੇ 14 ਮਰਵਾਰੀ ਜਿਹੜੇ ਅਸੀਂ ਇਹ ਡੇਟਿੰਗ ਅੰਮ੍ਰਿਤਸਰ ਦੇ ਭਰਤੀ ਹੋਏ ਜਿਨ੍ਹਾਂ ਵਿੱਚ ਮੇਰਾ ਇਹ ਭਰਾ ਸਰਦਾਰ ਜਸਪਾਲ ਸਿੰਘ ਜੀ ਖਹਿਰਾ ਇਹ ਮੇਰੇ ਨਾਲ ਭਰਤੀ ਹੋਇਆ ਬੜਾ ਦੁੱਖ ਹੋਇਆ ਜਦੋਂ ਇਹ ਗੱਲ ਸੁਣੀ ਵੀ ਅਚਾਨਕ ਜਦੋਂ ਕੁਲਦੀਪ ਸਿੰਘ ਦਾ ਸੰਸਕਾਰ ਸੀ ਮੈਂ ਇਹਦੇ ਘਰ ਵੀ ਗਿਆ ਘਰੋਂ ਅਸੀਂ ਇਹਨੂੰ ਮਿਲ ਕੇ ਆਏ ਹਾਂ ਅੱਧਾ ਪੌਣਾ ਘੰਟਾ ਇਹਨੂੰ ਵੇਖਿਆ ਰਿਹਾ ਚਾਹ ਪਾਣੀ ਛੱਕ ਕੇ ਆਏ ਸਾਥੀਓ ਇਹ ਕਹਿੰਦਾ ਮੇਰਾ ਇੱਦਾਂ ਕਰਕੇ ਚੂੜਾ ਨਿਕਲ ਗਿਆ ਅਤੇ ਮੈਂ ਚੂੜੇ ਦਾ ਇਲਾਜ ਕਰਾਇਆ ਤਾਂ ਮੈਂ ਬਿਲਕੁਲ ਹੁਣ ਤੰਦਰੁਸਤ ਹਾਂ ਅਤੇ ਮੈਂ ਆਪਣੀ ਡਿਊਟੀ ਜੁਆਇਨ ਕਰ ਲੈਣਾ ਸਾਥੀਓ ਉਹ ਤੋਂ ਬਾਅਦ ਦੇ ਵਿੱਚ ਮੇਰੇ 'ਚ ਇਹਨਾਂ ਨਾਲ ਲਾਲੂ ਸਾਹਿਬ ਦੀ 32 ਸਾਲ ਦੀ ਨੌਕਰੀ ਦੇ ਵਿੱਚ ਕਾਫੀ ਵਾਅ ਪਿਆ ਤਹਿਸੀਲ ਤਰਨਤਾਰਨ ਦੇ ਵਿੱਚ ਪ੍ਰਧਾਨ ਪੌਂਚ ਬਣਾਉਣ ਦੇ ਵਿੱਚ ਵੀ ਮੈਨੂੰ ਬੜੇ ਸਹਿਯੋਗੀ ਸੀ ਮੇਰੇ ਬਹੁਤ ਪਿਆਰ ਸੀ ਇਸ ਗੱਲ ਦਾ ਬੜਾ ਦੁੱਖ ਹੋਇਆ ਕਿ ਅਜੇ ਉਹਨਾਂ ਦਾ ਆਪਦਾ ਕੰਮ ਸਾਰਾ ਦੁਬੇੜ ਵਾਲਾ ਸੀ ਪਿੱਛੇ ਉਹਨਾਂ ਨੇ ਆਪਣੀ ਲੜਕੀ ਦੀ ਅਜੇ ਮੈਰਿਜ ਕੀਤੀ ਸੀ ਅਜੇ 2 ਬੱਚੇ ਉਹਨਾਂ ਦੇ ਜਿਹੜੇ ਆ ਉਹ ਅਜੇ ਸ਼ਾਦੀ ਕਰਨ ਵਾਲੇ ਆ ਇਸ ਕਰਕੇ ਸਾਥੀਓ ਜਿਹੜੀ ਕੁਦਰਤ ਆ ਜਿਵੇਂ ਗੁਰਬਾਣੀ ਲਿਖਦੀ ਬੰਧਨ ਆਏ ਮੰਡਲ ਆਏ ਜਿਹੜਾ ਕੋਈ ਅੱਖਰ ਲਿਖਿਆ ਗਿਆ ਉਹ ਜੋ ਵੀ ਇਨਸਾਨ ਆਪਾਂ ਤੁਰੇ ਕਰਦੇ ਹਾਂ ਸਾਥੀਓ ਇਹ ਵਾਰੀ ਵਾਰੀ ਨਾਲ ਉਹਨੇ ਚਲੇ ਜਾਣਾ ਬੜਾ ਇਸ ਗੱਲ ਦਾ ਦੁੱਖ ਹੋਇਆ ਮੇਰੇ ਵੱਲੋਂ ਤੇ ਆਪਣੇ ਵੀਰ ਜੀ ਨੂੰ ਇਹੋ ਸੰਭਾਲਦੀ ਆ ਪਰਮੇਸ਼ਰ ਨੂੰ ਆਪਣੇ ਚਰਨਾਂ ਵਿੱਚ ਮਾਫ ਬਖਸ਼ੇ ਅੱਗੇ ਉਹਨਾਂ ਦੇ ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ੇ ਇਹ ਜੋ ਭਾਣਾ ਵਾਪਰਿਆ ਇਹਨੂੰ ਸਹਿ ਸਕਣ ਦਾ ਉਹੀ ਉਹਨੂੰ ਦੇ ਸਕਦਾ ਵਾ ਵੇਖੋ ਜੋ ਪਰਿਵਾਰ ਦਾ ਇਹ ਭਾਣਾ ਵਾਪਰਦਾ ਅਸੀਂ ਜਿੰਨੇ ਵੀ ਸੱਜਣ ਮਿੱਤਰ ਹੁੰਦੇ ਹਾਂ ਸਾਨੂੰ ਦੁੱਖ ਆਉਂਦਾ ਪਰ ਅਸੀਂ ਅੱਜ ਤੱਕ ਇਹਨਾਂ ਦੇ ਨਾਲ ਜਿੱਦਣ ਤੱਕ ਭੋਗ ਪੈਂਦਾ ਕੋਈ ਨਾ ਕੋਈ ਸੱਜਣ ਮਿੱਤਰ ਕੋਈ ਰਿਸ਼ਤੇਦਾਰ ਕੋਈ ਨਾ ਕੋਈ ਉਹਨਾਂ ਦੀ ਭੈਣ ਜੀ ਕੋਲ ਉਹਨਾਂ ਦਾ ਜਦੋਂ ਹੇਰ ਕਰਦਾ ਉਹਨਾਂ ਨੂੰ ਬੜਾ ਤਕੜਾ ਇਹ ਲੱਗਦਾ ਵੀ ਸਾਰੇ ਜਿਹੜੇ ਜੋ ਜਦੋਂ ਆਪਾਂ ਕੱਟ ਵੇਂਦੇ ਹਾਂ ਜਿੱਦਾਂ ਹੁਣ ਗੱਡੀਆਂ ਦਾ ਅੱਜ ਕੱਟ ਵੇਂਦੇ ਹਾਂ ਜਿਹਨਾਂ ਸੜਕਾਂ ਦੇ ਵਿੱਚੋਂ ਨਵੀਰ ਨੇ ਸੇਵਾ ਕੀਤੀ ਆ ਇਹ ਤੋਂ ਪਤਾ ਲੱਗਦਾ ਵੀ ਵਾਕਈ ਉਹਨਾਂ ਲੋਕਾਂ ਨਾਲ ਕੀ ਪਿਆਰ ਸੀ ਅਸੀਂ ਜਦੋਂ ਹੁਣ ਇਹਨਾਂ ਨਾਲ ਹਮਦਰਦੀ ਕਰਦੇ ਹਾਂ ਤੇ ਬੜਾ ਇਹਨਾਂ ਨੂੰ ਲੱਗਣਾ ਵੀ ਸਾਡੇ ਸਾਰੇ ਇਹ ਦੁੱਖ 'ਚ ਹਮਦਰਦੀ ਆ ਵੇਖੋ ਕੋਈ ਦੁੱਖ ਹੁੰਦਾ ਜਦੋਂ ਸਾਰੇ ਆਪਾਂ ਇਕੱਠੇ ਹੁੰਦੇ ਦੁੱਖ ਘੱਟਦਾ ਵੀ ਆ ਇਹ ਨਹੀਂ ਕਰਦੇ ਦੁੱਖ ਘੱਟਦਾ ਨਹੀਂ ਦੁੱਖ ਘੱਟਦਾ ਵਾ ਪਰ ਸਾਥੀਓ ਜਦੋਂ ਪਛਾਣੋਂ ਬੰਦਾ ਦੇਖਦਾ ਮੈਂ ਘਰ ਬੈਠਾ ਜਿਵੇਂ ਉਹ ਆਪਣੇ ਸੱਸ ਦੇ ਗਏ ਇਹਨੂੰ ਤਾਂ ਜਿਵੇਂ ਘਰ ਆਉਣਾ ਸਾਥੀ ਜਦੋਂ ਇਕੱਲਿਆਂ ਨੂੰ ਮੁਰਗੀਆਂ ਜ਼ਿਆਦਾ ਆਉਂਦੀਆਂ ਤੇ ਬੜਾ ਉਹਨਾਂ ਲਈ ਇਹ ਦੁੱਖ ਹੁੰਦਾ ਇਸ ਕਰਕੇ ਮੈਂ ਇਹਦੇ ਕੋਲ ਪਰਮੇਸ਼ਰ ਹੀ ਆ ਉਹਨਾਂ ਨੂੰ ਇਹ ਜਿਹੜਾ ਭਾਣਾ ਮੰਗਣ ਦਾ ਜਿਹੜਾ ਇਹੋ ਜਿਹਾ ਮੌਕਾ ਹੁੰਦਾ ਉਹ ਇਹਨਾਂ ਦੀ ਮਾਤ ਬਾਪ ਵੀ ਇਹਨਾਂ ਨੂੰ ਪਰਮੇਸ਼ਰ ਉਦਮ ਦੇ ਕੇ ਰੱਖੇ ਅਤੇ ਇਹ ਉਹਦੇ ਸਹਾਰੇ ਹੀ ਲਾਲੋ ਸਾਹਿਬ ਵੀ ਦੂਣੀ ਧੱਡੀ ਕਰਨ ਇਹਨੀਆਂ ਗੱਲਾਂ ਕਹਿੰਦਾ ਹੈ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਾਵੇਂ ਆਪ ਗੀਤ ਵਿੱਚ 700% ਤੁਹਾਨੂੰ ਉਹਨਾਂ ਨੇ ਕਿਉਂਕਿ ਸਾਰਿਆਂ ਨੂੰ ਪਤਾ ਕਿ ਪ੍ਰਾਰਥਨਾ ਵੀ ਸੁਣ ਲਓ ਪ੍ਰਾਰਥਨਾ ਪ੍ਰਭਾਵ ਲਾਂਗੇ ਅਤੇ ਬਾਕੀ ਜੋ ਜਜ਼ਬਾ ਦੇ ਅਸੂਲ ਹੈ ਉਹਦੇ ਬਾਰੇ ਵੀ ਆਰਾਮ ਕਰਾਂਗੇ ਮੈਂ ਖਾਸ ਕਰਕੇ ਪੱਤਰਕਾਰ ਵੀਰਾਂ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਜਿਨ੍ਹਾਂ ਨੇ ਮੌਤ ਹੋਈ ਉਹਨਾਂ ਵੀ ਸਾਰੀ ਖਬਰ ਲਾਈ ਹੋਰ ਵੀ ਖਬਰ ਲਾਈ ਅਤੇ ਅੱਜ ਵੀ ਬਹੁਤ ਸਹਿਯੋਗ ਦੇ ਰਹੇ ਆ ਸੋ ਬਹੁਤ ਬਹੁਤ ਇਹਨਾਂ ਦਾ ਧੰਨਵਾਦ ਹੋਰ ਵੀ ਲੋਕ ਸਾਥੀ ਖਾਸ ਕਰਕੇ ਸਰ ਮੱਲਾ ਜੀ ਆਪਣੇ ਅਸੇ ਵਾਲੇ ਉਹ ਵੀ ਅਜੇ ਜਿੱਦਾਂ ਦੇ ਪਹੁੰਚੇ ਆ ਸੋ ਜੇਕਰ ਸਾਥੀ ਦਾ ਨਾਂ ਲੈਣ ਤੋਂ ਰਹਿ ਗਿਆ ਤਾਂ ਦਾਸ ਕੁਮਾਰ ਜਾਗ ਗਿਆ ਹੈ ਧੁਰੂ ਸਾਰਾ ਕਰੇ ਕੋਈ ਦਿੱਲੀ ਮੋੜ ਦੇ ਬਹੁਤ ਜਥੇਬੰਦੀਆਂ ਸੀ ਆਈਆਂ ਹਰ ਵੱਖ ਵੱਖ ਮਹਿਕਮੇ ਚੋਂ ਪੁਲਿਸ ਡਿਪਾਰਟਮੈਂਟ ਚੋਂ ਜਾਂ ਕਿਸਾਨ ਜਥੇਬੰਦੀਆਂ ਸੋ ਸਾਰਿਆਂ ਦਾ ਧੰਨਵਾਦ ਸਾਰ ਸੋਫੇ ਦੇ ਵਿੱਚ ਤੁਹਾਨੂੰ ਕਰਨਗੇ ਸੋ ਇਹਨਾਂ ਤੋਂ ਬਾਅਦ ਜੋ ਸਾਡਾ ਪ੍ਰੋਗਰਾਮ ਹੈ ਉਹ ਸਾਫ ਹੋਏਗਾ ਸਰ ਸੋਫੇ ਸਿੰਘ ਜੀ ਤੁਹਾਨੂੰ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪ੍ਰੋਪਰ ਮੀਟਿੰਗ
ਵੱਡੀ ਸੰਗਤ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਲਫ਼ਜ਼ ਸ਼ਹਿਰ ਦਾ ਕਿਹੜਾ ਬਹੁਤ ਵੱਖਰਾ ਕਿਉਂਕਿ ਜਦੋਂ ਮੈਂ ਭਗਵਾਨ ਜਨ ਕੀਤੀ ਆ ਇਸ ਵੱਡੇ ਵੀਰ ਕੋਲੋਂ ਕੰਮ ਸਿੱਖਿਆ ਅਖੀਰ ਦੇ ਸਮੇਂ ਤੱਕ ਇਕੱਠਾ ਸਮਾਨ ਇੱਕ ਹੀ ਕਮਰੇ ਵਿੱਚ ਇਕੱਠਿਆਂ ਗੁਜ਼ਾਰ ਰਿਹਾ ਪਰ ਪਰਮਾਤਮਾ ਨੂੰ ਨਾ ਸਹਿਯੋਗ ਕਰਦਾ ਸਾਡੇ ਪਰਿਵਾਰ ਨੂੰ ਇਸ ਜਗ੍ਹਾ 'ਤੇ ਆ ਕੇ ਮਨੁੱਖ ਦੀ ਤਾਕਤ ਜੋਰ ਅਜਮਾਈ ਸਾਰਾ ਕੁਛ ਖਤਮ ਹੋ ਜਾਂਦਾ ਕਿਉਂਕਿ ਜਦੋਂ ਵਿਅਕਤੀ ਜਨਮ ਲੈਂਦਾ ਉਸਦੇ ਨਾਲ ਹੀ ਉਸਦੇ ਸਵਾਸਾਂ ਦੀ ਬੋਲੀ ਪਰਮਾਤਮਾ ਵੱਲੋਂ ਦੇ ਦਿੱਤੀ ਜਾਂਦੀ ਹੈ ਉਸ ਬੇਨਤੀ ਤੋਂ ਅੱਗੇ ਸਾਨੂੰ ਅੱਧਾ ਸਾਲ ਹੈਗਾ ਜਿਹੜਾ ਪਰਮਾਤਮਾ ਵੱਲੋਂ ਹੁਕਮ ਨਹੀਂ ਹੁੰਦਾ ਮੇਰੇ ਭਰਾ ਸਰਦਾਰ ਹਰਪਾਲ ਸਿੰਘ ਜੀ ਖਹਿਰਾ ਅੱਜ ਇਸ ਪੰਜ ਸੰਸਾਰ ਨੂੰ ਅਲਵਿਦਾ ਕਰਕੇ ਜਾ ਚੁੱਕੇ ਹਨ ਉਹਨਾਂ ਦੀ ਯਾਦ ਦੇ ਵਿੱਚ ਸ਼ੋਕ ਸੰਦੇਸ਼ ਸਾਡੇ ਡਾਕਟਰ ਸੁਖਜੈਲ ਸਿੰਘ ਜੀ ਉਹਨਾਂ ਦੀ ਕੰਪਨੀ ਵੱਲੋਂ ਕੰਪਨੀ ਕੋਰਾ ਦੀ ਕੰਪਨੀ ਨੇ ਭਾਈ ਦੇ ਪ੍ਰਸ਼ਨ ਤੇ ਬਹੁਤ ਹੀ ਦੁੱਖ ਸਹਿਣ ਕੀਤਾ ਪਰਿਵਾਰ ਨਾਲ ਸਾਡੇ ਨਾਲ ਬਹੁਤਾ ਕਿਹਾ ਜਾਣਾ ਸਾਰੀਆਂ ਸਿਆਸੀ ਪਾਰਟੀਆਂ ਰਾਸ਼ਟਰੀ ਪਾਰਟੀਆਂ ਧਾਰਮਿਕ ਆਦਮੀ ਸਾਡੇ ਭਰਾ ਜਿਹੜੇ ਵੀ ਪਿੰਡਾਂ ਦੇ ਸਾਰੇ ਪਿੰਡਾਂ ਤੋਂ ਕਿਉਂਕਿ ਖਹਿਰ ਸਾਹਿਬ ਦਾ ਝਾਰਨ ਇਸ ਮੌਕੇ 'ਚ ਬਹੁਤ ਚੱਲ ਰਿਹਾ ਸੀ ਬਹੁਤ ਹੀ ਲੋਕਾਂ ਨੇ ਇਸ ਚੀਜ਼ਾਂ ਤੋਂ ਪ੍ਰਚਾਰ ਕੀਤਾ ਸਾਰਿਆਂ ਦੇ ਧੰਨਵਾਦ ਹੀ ਹਾਂ ਕਿ ਜਿਹਨਾਂ ਨੇ ਸਾਡੇ ਇਸ ਪਰਿਵਾਰ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਸ਼ਮੂਲੀਅਤ ਕਰਕੇ ਸਾਡੇ ਦੁੱਖ ਨੂੰ ਉਠਾਇਆ ਕਹਿੰਦਾ ਸਾਨੂੰ ਗੁਰੂ ਸਾਰਾ ਕੁਛ ਸਿੱਖਿਆ ਕਿ ਜਥੇਬੰਦੀ 'ਚ ਕੰਮ ਕਰਨ ਦਾ ਮੌਕਾ ਮਿਲਿਆ ਜੇ ਪ੍ਰਧਾਨ ਬਣਿਆ ਗੁਰੂ ਸਾਹਿਬ ਤਸੀਲ ਤੋਂ ਸ਼ੁਰੂ ਕਰਾਂ ਜਿਹੜਾ ਤਸੀਲ ਦਾ ਤਸੀਲ ਗੁਰੂ ਸਾਹਿਬ ਦਾ ਪ੍ਰਧਾਨ ਬਣਿਆ ਜਥੇਬੰਦੀ ਦਾ ਅਤੇ ਸਿਰਫ ਇਸ ਭਰਾ ਦੀ ਬਦੌਲਤ ਸੀਨੀਅਰ ਸੀਗੇ ਸੀਨੀਅਰ ਮੀਤ ਪ੍ਰਧਾਨ ਵੀ ਰਹਿਣ ਤਸੀਲ ਦੇ ਜੇ
ਜਿਹੜੇ ਦੇ ਵਿੱਚ ਹੀ ਰਹਿਣ ਅਤੇ ਤਹਿਸੀਲ ਦੀ ਪ੍ਰਧਾਨਗੀ ਮੈਨੂੰ ਦਿੰਦੀ ਵੀ ਮੇਰੇ ਕੋਲ ਸਵਾਲੀ ਤੋਂ ਨੌਜਵਾਨ ਭੱਜ ਰੱਖ ਕਰ ਰਹੀ ਹੈ ਉਹਨੂੰ ਕੰਮ ਕਰ ਅਤੇ ਜੇ ਅੱਜ ਮੈਂ ਜੇਵੀ ਪਰਿਵਾਰ ਨੂੰ ਵੀ ਪੰਜਾਬ ਦੇ ਵਿੱਚ ਸੀਨੀਅਰ ਮੈਂਬਰ ਆ ਰਿਹਾ ਅਤੇ ਸਿਰਫ ਭਾਈ ਨਾ ਕਰਕੇ ਕਿਉਂਕਿ ਉਹਨਾਂ ਕਹਿਣਾ ਜਥੇਬੰਦੀ ਦੇ ਵਿੱਚ ਜਿਵੇਂ ਜਾਂਦੇ ਆ ਬਿਲਕੁਲ ਦਫ਼ਤਰ ਨਹੀਂ ਜਾਣਾ ਮੀਟਿੰਗਾਂ ਪੰਜਾਬ ਦੇ ਵਿੱਚ ਸਰਕਾਰ ਨਾਲ ਮੀਟਿੰਗਾਂ ਮੈਨੂੰ ਕਦੀ ਆਪਣੇ ਦਫ਼ਤਰ ਦਾ ਜਾਂ ਕਦੀ ਪਿੱਛੇ ਦਾ ਕੋਈ ਫਿਕਰ ਨਹੀਂ ਸੀ ਸਾਰੇ ਕੰਮ ਭਾਈ ਮੇਰੇ ਰਹਿੰਦੇ ਸਾਡੇ ਜਿੰਨੇ ਵੀ ਅੱਜ ਇੱਥੋਂ ਅਕਸਰ ਤਹਿਸੀਲਦਾਰ ਜਾਂ ਡਿਸਟ੍ਰਿਕਟ ਵੱਧ ਕੇ ਗਏ ਨੇ ਜਿਹਨਾਂ ਜਿਹਨਾਂ ਨੂੰ ਵੀ ਇਸ ਦੁਖੀ ਘੜੀ ਦਾ ਪਤਾ ਚੱਲਿਆ ਸਾਰਿਆਂ ਨੇ ਟੈਲੀਫੋਨ ਦੇ ਮੇਰੇ ਨਾਲ ਦੁੱਖ ਸਾਂਝਾ ਕੀਤਾ ਮੈਂ ਸਾਰੇ ਇਲਾਕੇ ਦੀਆਂ ਸੰਗਤਾਂ ਨਾਲ ਜਿਹਨਾਂ ਨੇ ਇਸ ਦੁੱਖ ਦੇ ਸਮੇਂ ਵਿੱਚ ਸਾਡੇ ਨਾਲ ਸਾਡਾ ਦੁੱਖ ਮਨਾਇਆ ਦੁਬਾਰਾ ਪਰਿਵਾਰ ਵੱਲੋਂ ਸਾਰਿਆਂ ਦਾ ਹੀ ਬਹੁਤ ਧੰਨਵਾਦੀ ਆ ਕਿਉਂਕਿ ਜਦੋਂ ਅਸੀਂ ਦੁੱਖ ਦੇ ਵਿੱਚ ਸ਼ਰੀਕ ਹੁੰਦੇ ਹਾਂ ਤਾਂ ਦੁੱਖ ਘੱਟ ਜਾਂਦਾ ਹੈ ਭੁੱਲਿਆ ਨਹੀਂ ਜਾਣਾ ਪਰ ਘੱਟ ਬਹੁਤ ਜ਼ਿਆਦਾ ਜਾਂਦਾ ਇਸ ਦੇ ਨਾਲ ਹੀ ਜੋ ਸਾਡੀ ਜਥੇਬੰਦੀ ਜੀ ਦੀ ਰਹਿ ਰਹੀ ਪਰਿਵਾਰ ਨੂੰ ਦੀ ਰਵਾਇਤ ਹੈ ਪਰਿਵਾਰ ਨੂੰ ਥੋੜ੍ਹੀ ਜਿਹੀ ਕੋਸ਼ਿਸ਼ ਹੈ ਨਾਲ ਸਾਡੀ ਜਥੇਬੰਦੀ ਵੱਲੋਂ ਦਿੱਤੀ ਜਾਂਦੀ ਹੈ ਉਹ 2 ਲੱਖ ਰੁਪਈਆ ਹੈ ਮੈਂ ਆਪਣੇ ਖਜ਼ਾਨਜੀ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਰਕਮ ਪਰਿਵਾਰ ਨੂੰ ਸੌਂਪ ਦੇਣ ਇਸੇ ਤਰ੍ਹਾਂ ਹੀ ਐਕਸਪੀਰੀਸ਼ਨ ਗਰਾਂਟ ਹੈ GIS ਹੈ ਉਹ ਸਾਰੇ ਬਿੱਲ ਬਣ ਚੁੱਕੇ ਹਨ ਮੇਰੇ ਨਾਲ 1-2 ਦਿਨਾਂ ਤੱਕ ਉਹ ਵੀ ਪੈਸੇ ਪਰਿਵਾਰ ਨੂੰ ਮਿਲ ਜਾਣੇ ਹਨ ਜਿਹੜਾ GPF ਦਾ ਉਹ ਕੇਸ ਅਸੀਂ ਤਿਆਰ ਕਰਵਾ ਦਿੱਤਾ ਸਾਰਾ ਕੁਛ ਜੋ ਵੀ ਸਰਕਾਰ ਦੀ ਤਰਫੋਂ ਸਾਨੂੰ ਮਿਲਣਾ ਉਹ ਅਸੀਂ ਛੇਤੀ ਹੀ ਪ੍ਰਾਪਤ ਕਰਾਂਗੇ ਕੀ ਹੁੰਦਾ ਸਾਰਾ ਲੰਗਰ ਤਿਆਰ ਹੈ ਸਾਰੇ ਸੱਜਣਾਂ ਨੇ ਰਿਸ਼ਤੇਦਾਰਾਂ ਦੇ ਸਾਥ ਸੰਬੰਧੀਆਂ ਨੇ ਲੰਗਰ ਛੱਡ ਤੋਂ ਬਗੈਰ ਨਹੀਂ ਜਾਣਾ ਕਿਉਂਕਿ ਖਹਿਰਾ ਸਾਹਿਬ ਦੇ ਵਿੱਚ ਇਹ ਭਾਵਨਾ ਸੇਵਾ ਦੀ ਭਾਵਨਾ ਬਹੁਤ ਜ਼ਿਆਦਾ ਸੀ ਜਦੋਂ ਵੀ ਕਿਤੇ ਇਲੈਕਸ਼ਨ ਦਾ ਕੰਮ ਜਾਂ ਦੂਜਾ ਕੰਮ ਸਾਨੂੰ ਰਾਜ ਖੜੂ ਸਾਹਿਬ ਜ਼ਿਆਦਾ ਟਾਈਮ ਹੋ ਜਾਣਾ ਵੀ ਖਹਿਰਾ ਸਾਹਿਬ ਨੂੰ ਖਹਿਰਾ ਸਾਹਿਬ ਨੇ ਆਪ ਹੀ ਘਰ ਦੂਰ ਕਰ ਦੇਣਾ ਵੀ ਜਸਾ ਮੁੰਦਰਾ ਬੰਦੇ ਦੀ ਰੋਟੀ ਤਿਆਰ ਕਰ ਦਿਓ ਅਤੇ ਜਦੋਂ ਰੋਟੀ ਦਾ ਟਾਈਮ ਹੋਣਾ 9 ਵਜੇ 8 ਵਜੇ ਜਦੋਂ ਟਾਈਮ ਲੱਗਣਾ ਉਹ ਭੱਜ ਕੇ ਆਪਣੀ ਰੋਟੀ ਲੈ ਜਾਣੀ ਬਣਾ ਕੇ ਘਰ ਅਤੇ ਮਤਲਬ ਉਹਨਾਂ ਨੇ ਕਦੀ ਸੁਣਨਾ ਨਹੀਂ ਕਿਸੇ ਕੋਲ ਕਦੀ ਸੁਣਿਆ ਨਹੀਂ ਸਾਰਿਆਂ ਦਾ ਜੀ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ।
Thank you.